वाहिगुरु जी का खालसा, वाहिगुरु जी की फतेह। टीवी फोर के सारे दर्शक ते श्रोते जिहड़े इस वक्त साडे नाल नॉर्थ अमेरिका दे विचों जुड़े होए आ या फिर सोशल मीडिया दे राहीं दुनिया भर दे विच सानू देख रहे आ, उन्हां सारयां दा मैं अमरवीर सिंह अज इस प्रोग्राम दे विच तहे दिलों स्वागत करदा। व्यूअर्स, जिवें कि अज हफ्ते दा अखीरला दिन है ते इस अखीरले दिन पिछले बीते हफ्ते दीआं जिहड़ीआं सारीआं डिवेलपमेंट्स हैगीआं ने उह किवें सानू साउथ एशिया की धरती ते होवे जां इत्थे बाहर बैठे जिहड़ी साडी कम्यूनिटी हैगी है, साडा भाईचारा हैगा, उहनू किवें उह प्रभावित करदीआं ने चंगीआं ते बुरीआं, उस दे उत्ते अज असीं विचार चर्चा करांगे, डिस्कशन करांगे। इस अज स्पैशल जिहड़ी इह पैनल डिस्कशन है इहदे विच साडे नाल इस वक्त स्टूडियो दे विच खालिस्तान अफेयर सेंटर दे संचालक डॉक्टर अमरजीत सिंह ते सीनियर जर्नलिस्ट सलीम मलिक साहब साडे नाल मौजूद ने। सो आओ इन्हां नाल मिलके इस हफ्ते दीआं जिहड़ीआं अहम घटनावां ने उहदे ते विचार चर्चा करदे आं। मलिक साहब तुहाडा स्वागत है जी, अस्सलाम वालेकुम। वालेकुम सलाम, डॉक्टर साहब तुहाडा वी बहुत बहुत स्वागत है। वाहिगुरू जी का खालसा, वाहिगुरू जी की फतेह। डॉक्टर साहब मैं शुरुआत करनी चाहूंगा जिहड़ी रीसेंट अज दी ही खबर है कि न्यूजीलैंड दे क्राइस्टचर्च शहर दे विच जदों असीं वाइट सुप्रीमेसी दी गल करदे आं उहदे नाल ही रिलेटेड एक घटना साडे सामने आई है कि बड़ी दुखदायक घटना हैगी है कि एक गनमैन वल्लों बंदूकधारी वल्लों अन्नेवाह जिहड़ी गोली हैगी है दो मस्जिदां दे विच जाके चलाई गई है, उस संबंधी उहदे विच दर्जना जिहड़ियां मौतां ने उह होईयां ने ते दर्जना ही जिहड़े ने उह जख्मी होए ने। उस सिलसिले दे विच न्यूजीलैंड पुलिस वल्लों जिहड़ियां गिरफ्तारियां ने उह वी कीतियां गईयां ने, तिन जिहड़े बंदे हैगे ते इक औरत नूं गिरफ्तार कीता गया। पर जिथे इह दुखदाई घटना हैगी है अज दी, उत्थे ऑस्ट्रेलिया दे प्रधानमंत्री होण, न्यूजीलैंड दे होण या अदरवाइज जदों असीं वर्ल्ड कम्यूनिटी दी गल करदे आं उहनां ने इहनूं कंडेम कीता, न्यूजीलैंड दे प्रधानमंत्री ने इहनूं टैररिस्ट अटैक कहा। सो पर इहदे बिहाइंड जिथे असीं गल करदे आं, मैं इस घटना बाबत वी जिहड़े वेरवे हैगे आ जानना चाहूंगा, बट एट द सेम टाइम जदों असीं इहदे बिहाइंड एक थॉट दी गल करदे आं जिहड़ी वाइट सुप्रीमेसी दी है या वी असीं सुपीरियर हैगे आ माइग्रेशन दे खिलाफ होवे ओ बाकी मुल्कां दे विच वी देखण नूं मिलदी है, उस बाबत वी तुहाडे विचार जानना चाहूंगा। देखो सब तो पहला तो एक बहुत ही शॉकिंग दुखदाई घटना है, साडी दिल जान रूह जे मैं कहां कि एक उस तड़फ दे विच है, क्योंकि जिथे भी कोई बेगुनाह दा खून डुलद है और जिथे जिन्हां दो मसीतां जे घटनावां होईयां है जिथे के रब नूं याद करन दे लई जिहड़ा जिहड़ा फर्ज है हर मुसलमान दे उत्ते पंज वेले दी नमाज और ये जिहड़ा शुक्रवार दा दिन उस नाल जुड़िया होया पार्ट थर्सडे नाइट जिहड़ा पार्ट हुंदा है सारा। सो जाहिर है कि हुण जिन्नियां क डिटेल सामने आई है ये उस नफरत दा ही नतीजा है, जिहड़ी नफरत दा तूफान असीं देखते हैं। डोनाल्ड ट्रंप ने अपने कैंपेन वेले सारे यूरोप दे विच वह जर्मन होए, फ्रांस होए, इंग्लैंड होए, जिहड़े रेसिस्ट विचारधारा यकीन रखण वाले, क्योंकि सुप्रामेसिस तां बाद दी गल है, सब तो पहला तां इह है वी तुसीं मनुख दा मनुख नाल, इंसान दा इंसान नाल तफरका करदे हो रंग ते बेस्ड। सो रेस दा मतलब ही रंग ते आधारित सी और यही वह जिहड़ी है मारू आइडियोलॉजी है जिसने नाजीजम नूं जन्म दिता है। बेशक अज जदों नाजियां दे दौर दे विच मारे गए लोकां दी गल हुंदी है और हिटलर उस दे लई ज़ाहरा तौर दे उत्ते एक लीड फिगर है, पर जे कुल मिला के देखिए ते सारे यूरोप दे विच जिथे जिथे नाजी फौजां गईयां उन्हां दे लोकां ने भी जिन्हां दे विच इनहेरेंट सी रेसिज़म, जिहड़े यहूदियां नूं पसंद नहीं सी करदे, दूसरियां अकलीतां नूं पसंद नहीं सी करदे, उन्होंने अगे हो के जड़ा उस नसलकुशी दे विच दूजियां नूं मारन दे विच हिस्सा लिया सी। सो मैं समझदा हां भी इह भी एक जड़ा नसलवाद दा फोड़ा, नफरत दा फोड़ा जिस नूं इस वेले भरन दे विच सारे पासे यूरोप दे विच, अमरीका दे विच और दूसरे पासे भी जे असीं भारत दे कॉन्टेक्स्ट दे विच देखिए 1,300,000,000 लोकां दा देश, ਇਹ ਹਿੰਦੂਤਵਾ ਜਾਂ ਇਸਲਾਮ ਜਾਂ ਸਿੱਖਾਂ ਜਾਂ ਦਲਿਤਾਂ ਜਾਂ ਈਸਾਈਆਂ ਦਾ ਵਿਰੋਧ ਕੀ ਹੈ, ਉੱਥੇ ਵੀ ਇਹੀ ਜਿਹੜੀ ਹਿੰਦੂਤਵਾ ਦੀ ਆਈਡੀਓਲੋਜੀ ਹੈ ਇਹ ਤਾਂ ਰਿਲੀਜਨ ਬੇਸਡ ਨਸਲਵਾਦ ਹੈ
ਔਰ ਜਿਹੜਾ ਇਹ ਨਹੀਂ ਹੈ ਵੀ ਜੋ ਕਰਨ ਵਾਲਾ ਜੇ ਤੁਸੀਂ ਉਹਦੇ ਕੋਲ ਜੋ ਕੁਛ ਬਰਾਮਦ ਹੁੰਦਾ ਉਹ ਲਾਈਵ ਸ਼ੁੱਧ ਔਰ ਤੁਸੀਂ ਦੇਖੋ ਕਿ ਕਿਸ ਹੱਦ ਤੱਕ ਇਹ ਦਿਲਵਦੀ ਦੀ ਗੱਲ ਹੈ ਕਿ ਉਹ ਕਿਲਿੰਗ ਕਰ ਰਿਹਾ ਫੇਸਬੁੱਕ ਤੇ ਲਾਈਵ ਕਰ ਰਿਹਾ 20-22 ਮਿੰਟ ਉਸ ਦਾ ਇਹ ਸਾਰਾ ਖੇਡ ਚੱਲਦਾ ਔਰ ਕਿੱਥੇ ਹੈ ਇਹਨਾਂ ਦੀ ਐਫੀਸ਼ੀਐਂਸੀ ਸਾਰੇ ਸਿਸਟਮ ਦੀ ਚੰਗੀ ਗੱਲ ਹੈ ਇਜ਼ਰਾਈਲ ਦੀ ਪ੍ਰਾਈਮ ਮਿਨਿਸਟਰ ਨੇ ਜਾਂ ਆਸਟ੍ਰੇਲੀਆ ਜਾਂ ਦੁਨੀਆ ਭਰ ਦੇ ਵਿੱਚ ਕੰਡੈਮਨੇਸ਼ਨ ਹੋਈ ਹੈ ਪਰ ਤੁਸੀਂ ਦੂਸਰੇ ਪਾਸੇ ਦੇਖੋ ਜੀ ਆਸਟ੍ਰੇਲੀਆ ਦਾ ਇੱਕ ਸੈਨੇਟਰ ਇਹ ਕਹਿੰਦਾ ਹੈ ਕਿ ਜੀ ਇਹ ਜੋ ਹੋਇਆ ਇਹ ਜਿਹੜੀ ਇਮੀਗ੍ਰੇਸ਼ਨ ਪਾਲਿਸੀਜ਼ ਨੇ ਉਹਦੀ ਬਦੌਲਤ ਹੈ ਔਰ ਜਿਹੜੇ ਇਹ ਅੱਤਵਾਦੀ ਆ ਜਾਂਦੇ ਨੇ ਇਮੀਗ੍ਰੇਸ਼ਨ ਦੇ ਇਹ ਵੀ ਉਸ ਦੇ ਉੱਤੇ ਫਿਊਲ ਪਾਉਣਾ ਹੀ ਹੈ ਜੋ ਕਿ ਘਟਨਾਕ੍ਰਮ ਹੈ ਔਰ ਇਹੀ ਕੁਛ ਜੇ ਡੋਨਲਡ ਟਰੰਪ ਨੇ ਆਪਣੀ ਕੈਂਪੇਨ ਦੇ ਵੇਲੇ ਜੋ ਅਮਰੀਕਾ ਦੇ ਵਿੱਚ ਗਲਤ ਹੈ ਉਸ ਨੂੰ ਇਸਲਾਮ ਨੂੰ ਯਕੀਨ ਰੱਖਣ ਵਾਲੇ ਮੈਕਸੀਕੋ ਵਾਲੇ ਸਭ ਨੂੰ ਕ੍ਰਿਮੀਨਲ ਬਣਾਇਆ ਸੀ ਸਾਰਾ ਇੱਕ ਜ਼ੀਨੋਫੋਬੀਆ ਕ੍ਰੀਏਟ ਕੀਤਾ ਸੀ ਇਸਲਾਮੋਫੋਬੀਆ ਕ੍ਰੀਏਟ ਕੀਤਾ ਸੀ ਉਹਦੀ ਤਰਜ਼ ਦੇ ਉੱਤੇ ਹੀ ਅਸੀਂ ਦੇਖਦੇ ਹਾਂ ਕਿ ਫਰਾਂਸ ਦੇ ਵਿੱਚ ਕਿੰਨੇ ਨੈਰੋ ਮਾਰਜਿਨ ਦੇ ਨਾਲ ਜਿਹੜਾ ਉਹ ਪ੍ਰੈਜ਼ੀਡੈਂਟ ਜਿਹੜਾ ਜਿੱਤਿਆ ਅਦਰਵਾਈਜ਼ ਆਲਮੋਸਟ ਰੇਸਿਜ਼ਮ ਚ ਯਕੀਨ ਰੱਖਣ ਵਾਲੀਆਂ ਜਿਹੜੀਆਂ ਧਿਰਾਂ ਨੇ ਉਹ ਦੁਨੀਆ ਭਰ ਦੇ ਵਿੱਚ ਹਰ ਪਾਸੇ ਸਿਰ ਕੱਢ ਰਹੀਆਂ ਔਰ ਇੰਡੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ 2014 ਦੀ ਵਿਕਟਰੀ ਤੋਂ ਬਾਅਦ ਆਲਰੇਡੀ ਉਹਨਾਂ ਨੇ ਗਰਾਊਂਡ ਸੈੱਟ ਕਰ ਦਿੱਤੀ ਹੈ ਕਿ ਉਹਨਾਂ ਨੇ ਕਿਵੇਂ ਗ੍ਰੈਬ ਕਰਨੀਆਂ ਨੇ 2019 ਦੀਆਂ ਪਾਰਲੀਮੈਂਟਰੀ ਇਲੈਕਸ਼ਨ ਸੋ ਮੈਂ ਸਮਝਦਾ ਵੀ ਇਹ ਇੱਕ ਬਿਮਾਰੀ ਦਾ ਸਿਮਟਮ ਹੈ ਇਹ ਬਿਮਾਰੀ ਔਰ ਉਸ ਬੰਦੇ ਦਾ ਜਿਹੜਾ ਕਾਤਲ ਹੈ ਇਹ ਸਾਰਾ ਕਰਨ ਵਾਲਾ ਹੈ ਉਹ ਕਹਿੰਦਾ ਮੈਂ ਜਿਉਂਦਾ ਰਹਿਣਾ ਚਾਹੁੰਦਾ ਉਹ ਤਾਂ ਕਿ ਇੱਕ ਟੈਰਰ ਕ੍ਰੀਏਟਰ ਹੈ ਫਿਰ ਉਹਦੇ ਜਿਹੜੇ ਆਈਡਲ ਨੇ ਜਿਹੜੇ ਉਹਨੇ ਬਣਾਏ ਹੋਏ ਆਈਕੋਨ ਨੇ ਉਹਨਾਂ ਦੇ ਵਿੱਚ ਟਰੰਪ ਵੀ ਹੈ ਉਹਨਾਂ 'ਚ ਬੋਸਨੀਆ ਦੇ ਵਿੱਚ ਬੇਗੁਨਾਹ ਮੁਸਲਮਾਨਾਂ ਨੂੰ ਮਾਰਨ ਵਾਲੇ ਜਿਹੜੇ ਸਰਬ ਸੀ ਜਿਹਨਾਂ ਨੂੰ ਲੇਟਰ ਔਨ ਜਿਹੜਾ ਵਾਰ ਕ੍ਰਿਮੀਨਲ ਐਲਾਨਿਆ ਗਿਆ ਉਹਨਾਂ ਦੀਆਂ ਪਿਕਚਰਸ ਵੀ ਨੇ ਔਰ ਕਿਹਨਾਂ ਸਾਈਟਸ 'ਤੇ ਉਹ ਵਿਜ਼ਿਟ ਕਰਦੇ ਨੇ ਔਰ ਫੇਸਬੁੱਕ ਨੂੰ ਟਰਮੀਨੇਟ ਕਰਨਾ ਪਿਆ ਉਹਦਾ ਰਾਈਟ ਅਵੇ ਅਕਾਊਂਟ ਔਰ ਦੂਜਾ ਕਿਉਂਕਿ ਐਡਮੀਰੇਸ਼ਨ ਦੇ ਮੈਸੇਜ ਵੀ ਸ਼ੁਰੂ ਹੋ ਗਏ ਸੀ ਨਾਲ ਦੀ ਨਾਲ ਹੀ ਕਿ ਵੀ ਵਾਹ ਵਾਹ ਬਹੁਤ ਵਧੀਆ ਕੀਤਾ ਸੋ ਮੈਂ ਇਹ ਸਮਝਦਾ ਵੀ ਗੱਲ ਸਹੇ ਦੀ ਨਹੀਂ ਹੈ ਗੱਲ ਪਹਿ ਦੀ ਹੈ ਜਿਸ ਡਾਇਰੈਕਸ਼ਨ ਦੇ ਵਿੱਚ ਇਹ ਗੱਲ ਜਾ ਰਹੀ ਹੈ ਸਾਨੂੰ ਇਹ ਸੋਚਣਾ ਪਏਗਾ ਕੋਈ ਰੇਸਿਜ਼ਮ ਨਵਾਂ ਨਹੀਂ ਹੈ 20ਵੀਂ ਸਦੀ 'ਚ ਅਸੀਂ ਦੇਖਿਆ ਕਿ ਨਾਜ਼ੀਆਂ ਦੇ ਔਰ ਫਾਸ਼ਿਜ਼ਮ ਇਹਦਾ ਕੰਬੀਨੇਸ਼ਨ ਕਿੰਨਾ ਖਤਰਨਾਕ ਸੀ ਔਰ ਸਿੱਖ ਕੌਮ ਜਿਹਨੇ ਉੱਥੇ ਵੀ ਹੰਡਾਇਆ ਅਮਰੀਕਾ ਦੇ ਵਿੱਚ ਖਾਸ ਤੌਰ 'ਤੇ ਪੋਸਟ 9/11 ਜਿਸ ਕਿਸਮ ਦਾ ਸਿਨੇਰੀਓ ਔਰ ਕਿਵੇਂ ਥਾਊਜ਼ੈਂਡਸ ਘਟਨਾਵਾਂ ਜਿਹੜੀਆਂ ਨੇ ਹੇਟ ਕ੍ਰਾਈਮ ਦੀਆਂ ਔਰ ਈਵਨ ਮਰਡਰ 9/11 ਤੋਂ 4 ਦਿਨ ਬਾਅਦ ਮੈਸਾ ਅਰੀਜ਼ੋਨਾ ਦੇ ਵਿੱਚ ਬਲਬੀਰ ਸਿੰਘ ਸੋਢੀ ਦਾ ਮਰਡਰ ਹੋ ਜਾਂਦਾ ਸੋ ਅਸੀਂ ਜਿੱਥੇ ਜਿਹੜੇ ਮਾਰੇ ਗਏ ਨੇ ਪਰਿਵਾਰ ਉਹਨਾਂ ਦੇ ਨਾਲ ਵੀ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ ਔਰ ਮੈਂ ਦੇਖ ਰਿਹਾ ਸੀ 8 ਜਾਂ 9 ਜਿਹੜੇ ਨੇ ਉਹਨਾਂ 'ਚ ਸਾਊਥ ਏਸ਼ੀਅਨ ਮੂਲ ਦੇ ਨੇ ਔਰ ਬਹੁਤ ਮੈਂ ਸਮਝਦਾ ਵੀ ਚੰਗਾ ਹੋਇਆ ਕਿ ਬੰਗਲਾਦੇਸ਼ ਦੀ ਕ੍ਰਿਕਟ ਟੀਮ ਜਿਹੜੀ ਨਿਊਜ਼ੀਲੈਂਡ ਦਾ ਟੂਰ ਕਰ ਰਹੀ ਸੀ ਔਰ ਉਹ ਨੈਕਸਟ ਉੱਥੇ ਉਹ ਸਾਰੇ ਸੇਫ ਨੇ ਹਮਦਰਦੀ ਦੇ ਲਫ਼ਜ਼ ਕਹਿਣ ਤੋਂ ਬਿਨਾਂ ਅਸੀਂ ਹੋਰ ਕੀ ਕਹਿ ਸਕਦੇ ਹਾਂ ਪਰ ਇਹ ਜਿਹੜਾ ਟ੍ਰੈਂਡ ਹੈ ਇਹ ਬਹੁਤ ਖਤਰਨਾਕ ਟ੍ਰੈਂਡ ਹੈ ਔਰ ਇਹ ਜਿਹੜੀ ਇਸ ਕਿਸਮ ਦੀ ਨਫ਼ਰਤ ਦੀ ਨਸਲਵਾਦ ਦੀ ਹਨੇਰੀ ਜਿਹੜੀ ਕਿ ਯੂਰਪ ਦੇ ਵਿੱਚ ਝੁੱਲ ਰਹੀ ਹੈ ਅਮਰੀਕਾ ਕੈਨੇਡਾ 'ਚ ਅਸੀਂ ਦੇਖਦੇ ਹਾਂ ਆਸਟ੍ਰੇਲੀਆ ਨਿਊਜ਼ੀਲੈਂਡ ਕਿਉਂਕਿ ਮਾਰਨ ਵਾਲਾ ਕਿਲਰ ਜਿਹੜਾ ਆਸਟ੍ਰੇਲੀਅਨ ਸਿਟੀਜ਼ਨ ਹੈ ਸੋ ਇਹ ਦੱਸ ਰਿਹਾ ਵੀ ਆਲਮੋਸਟ ਸਾਰੇ ਜਿਹੜੇ ਕੰਟੀਨੈਂਟ ਨੇ ਉਹ ਇਸ ਨਫ਼ਰਤ ਦੀ ਗ੍ਰਿਫਤ ਦੇ ਵਿੱਚ ਨੇ ਜੀ ਜਿਵੇਂ ਮਲਿਕ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ ਪਰਟੀਕੂਲਰਲੀ ਤੇ ਓਵਰਆਲ ਜਿਵੇਂ ਡਾਕਟਰ ਸਾਹਿਬ ਨੇ ਇਹਨੂੰ ਨਸਲਵਾਦ ਦੀ ਇਹ ਨਫ਼ਰਤ ਜਿਹੜੀ ਹੈਗੀ ਹੈ ਉਹ ਦੁਨੀਆ ਭਰ ਦੇ ਵਿੱਚ ਵੱਖ ਵੱਖ ਮੁਲਕਾਂ ਦੇ ਵਿੱਚ ਸਿਰ ਕੱਢ ਰਹੀ ਹੈ ਦੇਖੋ ਪਹਿਲੇ ਤੇ ਇਹਨਾਂ ਲੀਲਾ ਹੈ ਵਾਇਨਲ ਹੈ ਰਾਜੂਨ ਫਰਾਈਡੇ ਦੀ ਜਿਹੜੀ ਸਾਡੀ ਜੁੰਮੇ ਦੀ ਨਮਾਜ਼ ਹੁੰਦੀ ਹੈ ਉਸ ਨਾਲ ਕੋਈ 5 ਵਕਤ ਦੀ ਪੜ੍ਹੇ ਨਾ ਪੜ੍ਹੇ ਜਾਂ 2 ਲੇਕਿਨ ਜੁੰਮੇ ਦੀ ਨਮਾਜ਼ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਮੁਸਲਮਾਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਜਾ ਕੇ ਇਕੱਠੇ ਇਕੱਠੇ ਪੜ੍ਹਨ ਅਤੇ ਉਹ ਜੁੰਮੇ ਦੀ ਨਮਾਜ਼ 'ਤੇ ਲੋਕ ਜ਼ਿਆਦਾ ਹੁੰਦੇ ਆ ਨਾਲੇ ਕ੍ਰਾਈਸਟ ਚਰਚ ਦੀ ਇਹ ਜਿਹੜੀ ਅਲ ਨੂਰ ਮਸਜਿਦ ਅਤੇ ਦੂਜੀ ਲਿਨਵੁੱਡ ਦੀ ਮਸਜਿਦ ਸੀ ਜਿੱਥੇ ਇਹ ਸਭ ਕੁਛ ਹੋਇਆ ਅਤੇ 17 ਤੋਂ 18 ਮਿੰਟ ਤੱਕ ਇਹ ਲਾਈਵ ਚੱਲਦਾ ਰਿਹਾ ਇੱਥੇ ਜਦੋਂ ਕਿ ਇਹ ਦੱਸਿਆ ਜਾਂਦਾ ਹੈ ਨਾਲੇ ਨਿਊਜ਼ੀਲੈਂਡ ਕੋਈ ਇੰਨਾ ਵੱਡਾ ਮੁਲਕ ਦੇਸ਼ ਨਹੀਂ ਆ ਆਈਲੈਂਡ ਉੱਥੇ ਅਗਰ ਕ੍ਰਾਈਸਟ ਚਰਚ ਆ ਬੜਾ ਸਿਵਿਲਾਈਜ਼ ਉਹਨਾਂ ਦਾ ਸ਼ਹਿਰ 2 ਹੀ ਵੱਡੇ ਸ਼ਹਿਰ ਆ ਉੱਥੇ ਜੀ ਉਹਦੇ ਵਿੱਚ ਅਗਰ 17 ਮਿੰਟ ਤੱਕ ਪੁਲਿਸ ਜਿਹੜੀ ਆ ਉਹ ਉੱਥੇ ਨਜ਼ਰ ਨਹੀਂ ਆਈ ਅਤੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਯਾਨੀ ਇਹ ਕਿ ਇਹ ਵੀ ਯਾਨੀ ਪੁੱਛਣਾ ਪਏਗਾ ਜਿਸ ਤਰ੍ਹਾਂ ਉੱਥੋਂ ਦੀ ਪ੍ਰਾਈਮ ਮਿਨਿਸਟਰ ਨਿਊਜ਼ੀਲੈਂਡ ਦੀ ਉਹਨੇ ਕਈ ਘੰਟੇ ਤੱਕ ਤੇ ਉਹ ਕਹਿੰਦੀ ਰਹੀ ਕਿ ਇਹ ਐਕਸਟ੍ਰੀਮਿਸਟ ਹੈ ਜੀ ਕਈ ਘੰਟਿਆਂ ਬਾਅਦ ਜਦੋਂ ਟਰੰਪ ਜੇ ਬੰਦੇ ਨੇ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਹੈ ਉਹਦੇ ਬਾਅਦ
ਜਿਹੜੀ ਜਸਿੰਦਾ ਆਰਡਨ ਸੀ ਪ੍ਰਾਈਮ ਮਿਨਿਸਟਰ ਨਿਊਜ਼ੀਲੈਂਡ ਦੀ, ਫਿਰ ਉਹਨੇ ਡਿਕਲੇਅਰ ਕੀਤਾ ਕਿ ਟੈਰਰਿਸਟ ਅਗਰ ਖੁਦਾ ਨਾ ਖਾਸਤਾ ਉਹਦੀ ਜਗ੍ਹਾ ਅਗਰ ਕੋਈ ਸਾਡੇ ਬੰਦੇ ਕਾਰਵਾਈ ਪਾ ਦਿੰਦੇ ਤੇ ਫੌਰਨ ਉਹ ਡਿਕਲੇਅਰ ਕਰ ਦਿੰਦੇ ਕਿ ਟੈਰਰਿਸਟ ਅਟੈਕ ਹੈ ਤੇ ਇਸਲਾਮ ਫੋਬੀਆ ਤੇ ਵੈਸਟਰਨ ਵਰਲਡ ਤੇ ਮੀਡੀਆ ਸਾਰਾ ਤੇ ਉਹ ਉਸ ਤੇ ਯਾਨੀ ਪੈ ਜਾਂਦਾ। ਇਹ ਜਿਹੜਾ ਜੋ ਕੁਛ ਉੱਥੇ ਹੋਇਆ ਹੈ, ਕਿਉਂਕਿ ਆਸਟ੍ਰੇਲੀਆ ਦੇ ਅੰਦਰ ਬੜੀ ਨਫ਼ਰਤ ਹੈ, ਅੱਜ ਦੀ ਨਹੀਂ ਆ, ਤੇ ਉਹ ਨਫ਼ਰਤ ਹਰ ਬੰਦ ਹਰ ਉਸ ਮਾਇਆ ਇਮੀਗ੍ਰੈਂਟਸ ਦੇ ਨਾਲ ਹੈ। ਸਾਡੇ ਲੋਕ ਗੁਰਬਤ ਦੇ ਖਿਲਾਫ, ਭੁੱਖ ਦੇ ਖਿਲਾਫ ਜਹਾਦ ਕਰਨ, ਸਟਰਗਲ ਕਰਨ, ਅਮਰੀਕਾ ਆ ਗਏ, ਕੈਨੇਡਾ ਆ ਗਏ, ਆਸਟ੍ਰੇਲੀਆ ਚਲੇ ਗਏ। ਅਗਰ ਮੈਂ ਪੰਜਾਬੀਆਂ ਦੀ ਗੱਲ ਕਰਾਂ, ਅਕਸਰ ਚੜ੍ਹਦੀ ਆ ਲੈਂਦੇ, ਪੰਜਾਬ ਦੇ ਲੋਕ ਜਿਹੜੇ ਦੁਨੀਆਂ ਦੇ ਅੰਦਰ ਤੁਹਾਨੂੰ ਮਿਲਾਂਗੇ, ਔਰ ਮਜ਼ਦੂਰੀ ਕਰਦੇ ਮਿਲਾਂਗੇ, ਸੋਲਾਂ ਸੋਲਾਂ ਘੰਟੇ ਕੰਮ ਕਰਦੇ ਮਿਲਾਂਗੇ, ਲੇਕਿਨ ਆਸਟ੍ਰੇਲੀਆ ਦੇ ਅੰਦਰ ਜਿਹੜੀ ਇਹ ਨਫ਼ਰਤ ਹੈ, ਕੌਮ ਪ੍ਰਸਤੀ ਜਿਹੜੀ ਆ, ਉਹ ਅੱਜ ਤੋਂ ਨਹੀਂ ਆ। ਤੇ ਉਹ ਉਹਨੂੰ ਹਥਿਆਰ ਇਸ ਕਿਸਮ ਦੇ ਮਿਲੇ, ਫਿਰ ਹਥਿਆਰਾਂ ਤੇ ਜਿਹੜਾ ਉਹਨੇ ਸੌਦਾ ਲਾਇਆ ਹੋਇਆ ਕਿ ਵੈਲਕਮ ਟੂ ਦਾ ਹੈਲ ਨਿਊ ਨਾਜ਼ੀਸ, ਤੇ ਇਹ ਤੇ ਇਹ ਸਵਾਲ ਤੇ ਇਹ ਵੀ ਛੱਡਦਾ ਹੈ ਕਿ ਨਿਊਜ਼ੀਲੈਂਡ ਜਿਹਾ ਛੋਟਾ ਜਿਹਾ ਦੇਸ਼ ਜਿਹੜਾ ਹੈ, ਉਹਦੀ ਸਰਕਾਰ ਕੀ ਕਰ ਰਹੀ ਸੀ, ਉਹਦੀ ਪੁਲਿਸ ਕੀ ਕਰ ਰਹੀ ਸੀ, ਪਹਿਲੀ ਗੱਲ ਹੈ। ਦੂਸਰਾ ਇਹ ਹੈ ਕਿ ਇਹ ਚੀਜ਼ਾਂ ਹੁਣ ਫੈਸ਼ਨ ਬਣ ਗਈਆਂ। ਵਿਸਕੌਨਸਿਨ ਦੇ ਅੰਦਰ ਕਈ ਵਾਰੀਆਂ ਪਹਿਲੇ ਗੁਰਦੁਆਰ ਤੇ ਜਦੋਂ ਹਮਲਾ ਹੋਇਆ ਤੇ ਬੇਗੁਨਾਹ ਉੱਥੇ ਲੋਕ ਕਰ ਕੀ ਰਹੇ ਸੀ, ਉਹ ਰੱਬ ਨੂੰ ਯਾਦ ਕਰ ਰਹੇ ਸੀ। ਤੇ ਅਗਰ ਇਸ ਕਿਸਮ ਦੇ ਰਿਲੀਜੀਅਸ ਇੰਸਟੀਟਿਊਸ਼ਨਸ ਤੇ, ਚਾਹੇ ਉਹ ਕੋਈ ਵੀ ਹੈ, ਕਿਸੇ ਵੀ ਰਿਲੀਜਨ ਦਾ, ਔਰ ਖਾਸ ਤੌਰ ਤੇ ਇਹ ਜਿਹੜੇ ਸਿਵਿਲਾਈਜ਼ ਵਰਲਡ ਆਪਣੇ ਆਪ ਨੂੰ ਕਹਿੰਦੀ ਹੈ ਦੇਸ਼, ਅਗਰ ਇੱਥੇ ਇਸ ਕਿਸਮ ਦਾ ਰੁਝਾਨ ਵੱਧਦਾ ਜਾਏਗਾ ਤੇ ਫਿਰ ਬੀਂਗ ਏ ਮਾਇਨੋਰਿਟੀ ਸਾਨੂੰ ਵੇਖਣਾ ਪਏਗਾ ਸਾਡੇ ਗੁਰਦੁਆਰਿਆਂ ਦੇ ਅੰਦਰ, ਮਸਾਜਿਦ ਦੇ ਅੰਦਰ, ਜਾਂ ਦੂਜੇ ਜਿਹੜੇ ਛੋਟੇ ਗਿਣਤੀ ਦੇ ਲੋਕ ਆ ਜਿਹੜੇ ਅਫਰੀਕਾ ਤੋਂ ਆਏ, ਚਾਹੇ ਉਹ ਕ੍ਰਿਸਚਨ ਆ ਜਾਂ ਜੋ ਵੀ ਹੈ, ਉਹਨਾਂ ਨੂੰ ਆਪਣੀ ਸਿਕਿਉਰਿਟੀ ਲਾਉਣੀ ਪਏਗੀ। ਕਿਉਂਕਿ ਸਾਡੇ ਲੋਕਾਂ ਕੋਲ ਅਸੀਂ ਇੱਕ ਮਸਜਿਦ ਬਣਾ ਲੈਂਦੇ ਆ, ਗੁਰਦੁਆਰੇ ਬਣਾ ਲੈਂਦੇ ਆ, ਉੱਥੇ ਇੱਕ ਕਮੇਟੀ ਬਣ ਜਾਂਦੀ ਆ, ਇੱਕ ਪ੍ਰਧਾਨ ਬਣ ਜਾਂਦਾ ਹੈ, ਖਜ਼ਾਨਚੀ ਬਣ ਜਾਂਦੇ, ਉਹਦੇ ਬਾਅਦ ਉਹ ਜਨਤਾ ਦੇ ਪੈਸਿਆਂ ਤੋਂ ਇੰਸਟੀਟਿਊਸ਼ਨ ਬਣਦੇ ਆ, ਮਸਜਿਦਾਂ ਬਣਦੀਆਂ, ਉਹਦੇ ਬਾਅਦ ਜਦੋਂ ਬਣ ਜਾਂਦੀਆਂ ਤੇ ਉਹ ਗੱਲੇ ਤੇ ਡੋਨੇਸ਼ਨ ਬਾਕਸ ਤੇ ਕਬਜ਼ੇ ਕਰ ਲੈਂਦੇ। ਇਸ ਦੇ ਇਲਾਵਾ ਉਹ ਕੁਛ ਬਾਹਰ ਨਿਕਲ ਕੇ ਕਮਿਊਨਿਟੀ ਵਾਸਤੇ ਨਹੀਂ ਕਰਦੇ। ਇਹ ਫੇਲੀਅਰ ਜਿਹੜੀ ਨਿਊਜ਼ੀਲੈਂਡ ਦੀ ਮੁਸਲਿਮ ਕਮਿਊਨਿਟੀ ਆਫ ਨਿਊਜ਼ੀਲੈਂਡ ਹੈ, ਉਹਨਾਂ ਦੇ ਬਿਆਨਾਂ ਦੇਖੇ, ਲੇਕਿਨ ਮੈਂ ਸਮਝਦਾ ਕਿ ਇਹ ਫੈਸ਼ਨ ਜਿਹਨੂੰ ਟਰੰਪ ਦੀ ਜਿੱਤ ਦੇ ਬਾਅਦ ਇੱਕ ਆਈਡੀਓਲੋਜੀ ਬਣਾ ਦਿੱਤਾ ਗਿਆ ਹੈ ਕਿ ਘੱਟ ਗਿਣਤੀ ਵਾਲੇ ਜਾਂ ਮੁਸਲਮਾਨ ਜਾਂ ਸਿੱਖ ਜਾਂ ਇਹਨਾਂ ਕੋਲੋਂ ਨਫ਼ਰਤ, ਯਾਨੀ ਔਰ ਇਹ ਤਮਾਮ ਨਫ਼ਰਤ ਦਾ ਮਟੀਰੀਅਲ ਹੁਣ ਗੂਗਲ ਦੇ ਅੰਦਰ ਅਵੇਲੇਬਲ ਹੈ। ਤੇ ਇੱਥੇ ਜਿਹੜੇ ਵੀਡੀਓ ਗੇਮ ਜਿਹੜੇ ਬੱਚੇ 7-8 ਸਾਲ ਦੀ ਉਮਰ ਦੇ ਬੱਚੇ ਸ਼ੁਰੂ ਕਰਦੇ ਆ, ਤੇ ਜਦੋਂ 2009 ਦੇ ਅੰਦਰ, ਮੈਂ ਡਾਕਟਰ ਸਾਹਿਬ ਦੀ ਗੱਲ ਨੂੰ ਵਧਾ ਰਿਹਾ, ਜਦੋਂ ਪਾਕਿਸਤਾਨ ਦੇ ਅੰਦਰ ਲਾਹੌਰ ਦੇ ਅੰਦਰ ਸ੍ਰੀਲੰਕਾ ਦੀ ਟੀਮ ਤੇ ਹਮਲਾ ਹੋਇਆ, ਉਹਦੇ ਬਾਅਦ ਇੰਟਰਨੈਸ਼ਨਲ ਵਰਲਡ ਤੇ ਭਾਰਤ ਨੇ ਇਸ ਕਿਸਮ ਦਾ ਪੈਰੋਪਗੰਡਾ ਕੀਤਾ ਕਿ ਪਾਕਿਸਤਾਨ ਦੇ ਅੰਦਰ ਅੱਜ 11 ਸਾਲ ਹੋ ਗਏ, ਕੋਈ ਟੀਮ ਪਾਕਿਸਤਾਨ ਦੇ ਅੰਦਰ ਆ ਕੇ ਨਹੀਂ ਖੇਡਦੀ। ਮਾੜੀ ਮੋਟੀ ਹੁਣ ਪਿੱਛੇ ਜ਼ਿੰਬਾਬਵੇ ਆਈ ਸੀ, ਜਾਂ ਹੁਣ ਇਹ PSL ਸ਼ੁਰੂ ਹੋਇਆ ਤੇ ਪਹਿਲੀ ਵਾਰੀ ਇਹ ਮੈਚਿਸ ਉੱਥੇ ਹੋਏ ਆ, ਤੇ ਇਹ ਪੈਰੋਪਗੰਡਾ ਕੀਤਾ ਗਿਆ ਕਿ ਆਇਆ ਸਵਾਲ ਇਹ ਦਰਸ਼ਕਾਂ ਨੂੰ ਅਸੀਂ ਦਿੰਦੇ ਹਾਂ। ਨਿਊਜ਼ੀਲੈਂਡ ਤੇ ਵੀ ਉਹੀ ਅਟੈਕ ਹੋਇਆ, ਅਗਰ ਬੰਗਾਲ ਦੇ ਕ੍ਰਿਕਟਰ ਲੱਕੀ ਆ, ਬੰਗਲਾਦੇਸ਼ ਦੇ ਜਿਹੜੇ ਬਚ ਗਏ ਆ, ਲੇਕਿਨ ਸਵਾਲ ਇਹ ਪੈਦਾ ਹੁੰਦਾ ਕਿ ਉਹੀ ਚੀਜ਼ 2009 ਦੇ ਅੰਦਰ ਪਾਕਿਸਤਾਨ ਦੇ ਅੰਦਰ ਹੋਈ ਸੀ ਤੇ ਕੋਈ ਵਰਲਡ ਟੀਮ ਪਾਕਿਸਤਾਨ ਨਹੀਂ ਆਉਂਦੀ, ਅੱਜ ਨਿਊਜ਼ੀਲੈਂਡ ਦੇ ਅੰਦਰ ਹੋਈ ਹੈ, ਤੇ ICC ਕੀ ਇੱਦਾਂ ਦੀ ਕੋਈ ਕਾਰਵਾਈ ਕਰੇਗੀ ਕਿ ਉੱਥੇ ਵੀ ਇੰਟਰਨੈਸ਼ਨਲ ਜਿਹੜੀ ਟੀਮਾਂ ਉੱਥੇ ਯਾਨੀ ਬੈਨ ਕੀਤੀਆਂ ਜਾਂ। ਤੁਸੀਂ ਦੋਹਰੇ ਜਿਹੜੇ ਮਾਪਦੰਡ ਹੈਗੇ ਆ ਵੀ ਡਿਫਰੈਂਟ ਪਰਸਪੈਕਟਿਵ ਦੇਖਦੇ ਹੋ ਵੀ ਜਦੋਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਕੋਈ ਇੱਦਾਂ ਦਾ ਕਦਮ ਚੁੱਕਿਆ ਜਾਂਦਾ ਤੇ ਉਹਨੂੰ ਡਿਫਰੈਂਟ ਨਿਗਾਹ ਤੋਂ ਦੇਖਿਆ ਜਾਂਦਾ, ਤੇ ਜਦੋਂ ਵਾਈਟ ਸੁਪਰਮੇਸੀ ਦੀ ਗੱਲ ਆਉਂਦੀ ਹੈ ਜਾਂ ਵੱਡ ਗਿਣਤੀ ਦੀ ਗੱਲ ਆਉਂਦੀ ਹੈ, ਜੇ ਸਾਊਥ ਏਸ਼ੀਅਨ ਕੰਟੈਕਸਟ ਦੇ ਵਿੱਚ ਗੱਲ ਕਰਨੀ ਹੋਵੇ ਤਾਂ ਉਹਨੂੰ ਡੀਲ ਕਰਨ ਦਾ ਤਰੀਕਾ ਡਿਫਰੈਂਟ ਹੁੰਦਾ। ਦੇਖੋ ਨਾ, ਇੱਥੇ 30 ਸਾਲ ਪਹਿਲੇ KKK ਕਿੰਨੀ ਮਸ਼ਹੂਰ ਸੀ ਅਮਰੀਕਾ ਦੇ ਅੰਦਰ, ਤੇ ਅੱਜ ਵੀ ਉਹਦੇ ਫਾਲੋਅਰਸ ਆ, ਜੋ ਯਾਨੀ ਇੱਥੇ ਘੱਟ ਗਿਣਤੀਆਂ ਦੇ ਨਾਲ ਬਾਜ਼ਲੇ ਜ਼ਿਆਦਤੀ ਹੋਈ ਹੈ, 9-11 ਦੇ ਬਾਅਦ ਸਭ ਤੋਂ ਜ਼ਿਆਦਾ ਯਾਨੀ ਮੁਸਲਮਾਨ ਜਿਹੜੇ ਸੀ ਇੱਥੇ ਨਫ਼ਰਤ ਦਾ ਨਿਸ਼ਾਨ ਬਣੇ, ਬਲਕਿ ਉਸ ਨਫ਼ਰਤ ਤੋਂ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਜਿਹੜੀ ਪੱਗ ਹੈ ਇਹ ਇੱਕ ਪੰਜਾਬੀ ਦੀ ਸ਼ਾਨ ਹੈ, ਚਾਹੇ ਮੁਸਲਮਾਨ ਹੈ ਜਾਂ ਸਿੱਖ ਹੈ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪੱਗ ਵਾਲਾ ਮੁਸਲਮਾਨ ਹੈ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਦਾ ਮੰਨਣ ਵਾਲਾ ਹੈ। ਉਹਨਾਂ ਨੇ ਜ਼ਿਆਦਤੀਆਂ ਸ਼ੁਰੂ ਕਰ ਦਿੱਤੀਆਂ, ਛੋਟੇ ਜਿਹੜੇ ਇਲਾਕੇ ਹੁੰਦੇ ਆ ਨਿਊਯਾਰਕ ਸ਼ਹਿਰ ਨੂੰ ਛੱਡ ਕੇ, ਉੱਥੇ ਜ਼ਿਆਦਾ, ਕਿਉਂਕਿ ਵਾਈਟ ਆਈਡੀਓਲੋਜੀ ਜਿਹੜੀ ਆ ਹੁਣ ਨੌਜਵਾਨ ਨਸਲ ਦੇ ਅੰਦਰ ਇੱਕ
जहर की तरह फैलाई जा रही है। तो मैं समझदा कि सानू इत्थे अपने गुरुद्वारे ते मसाजिद के अंदर सिक्योरिटी लियानी पैगी। वो जिहड़े प्रधान बन के मस्जिदां दे अंदर कब्जा करके बैठे आ उन्हां नूं ना अंग्रेजी आती है ना वो मसाजिद तो बाहर निकलते कि काम पाकिस्तानी की मजबूरी की है। उन्होंने बस अपनी दिहाड़ियां लाइया हुई तो उन्होंने अपना इस्लाम जड़ा है वह सिर्फ मस्जिद की चार दीवारी के अंदर ही महफूज समझती है। लेकिन अज वक्त आ गया कि उन्होंने दीवार नोशा दीवार पढ़ना पेगा। जी बिल्कुल डॉक्टर साहब, जिमें मलिक साहब ने गल की है, जे अपनी सिक्योरिटी की गल करनी हो गल करिए कि जिमें विस्कोंसन की घटना हुई है ओक क्रीक दे विच, उस तों बाद भी गल उठी भी गुरुद्वारों के मस्जिदों के अपनी सिक्योरिटी लानी चाहिए है। मैं टैक्सिस गई सी पिछले दिनों के उ कजन हैगे आ उन्होंने अपने तौर पर उन्होंने गुरुद्वारे के प्रबंध किया हो तीन चार बंदे जिहड़े जदों भी गैदरिंग होंदी है गुरुद्वारा साहब के उन्हों की ड्यूटी होंदी है तो उन्होंने कोल हथियार भी हैगे आ ते उन्होंने मतलब बाहर राखी रखनी है निगाह रखनी है। सो इदां दा कोई जिहड़ा प्रोटोकॉल हैगा अपने तौर पर हर एक गुरुद्वारे के हर एक मस्जिद के सानू सैट करना चाहिए। देखो ये लड़ाई एक फ्रंट के उत्ते लड़ी जाने वाली नहीं है। मैं समझदा भी ये जिहड़ी नफरत की अग है रेस बेस्ड रिलीजन बेस्ड आइडियोलॉजी बेस्ड, क्योंकि जिवें जिक्र ओक क्रीक दा विस्कोंसन किवें गुरुद्वारा साहब च छे सिख जिहड़े ने एक इसे किस्म की विचारधारा वाले गोरे ने जिहड़ा फौजी सी पर वो जिहड़ा इस रेसिज़म च यकीन रखदा सी उसने उन्होंने मारिया सी। फिर असी देखते हैं कि पिट्सबर्ग दे विच सिनागॉग दे विच जिहड़ा यहूदियां दे उत्ते अटैक होया, साडे इत्थे नेड़े नॉर्थ कैरोलाइना च कालियां दे चर्च दे विच जिहड़ा है वह मारे गए, मसीतां दे उत्ते हमले तो आम जी गल हो गई है जिस किस्म का इस्लामोफोबिया इन्होंने बनाया हुआ है। सो देखण वाली गल ये है, मैनू याद है कुछ साल पहला एक सिख नौजवान जिहड़ा हंगर स्ट्राइक ते सी इत्थे फैडरल जेल च कि भी मैनू जिहड़ा है वह पग बन के जेल च रहण की आग्या होए, मेरे धार्मिक स्क्रिप्चर मैनू दिते जाण, मेरा कड़ा लवाया होया दूजा, तो उहदा केस एक ज्यूइश प्रो बोनो जिहड़े काम करदे सी उस फर्म नूं ने लिया, यूनाइटेड सिक्स उहनूं हैंडल कर लिया कर रहा सी, तो मैं वो जिहड़े उहनां दे प्रो बोनो टीम दे यहूदी जिहड़े कि बिल्कुल प्रैक्टिसिंग यहूदी सिर दे उत्ते उहनां दे यामुका और बिल्कुल जिवे काले पहरावे वाले वह उन्हों की टीम से, बहुत वड्डा उन्हों का ग्रुप है अमरीका भर च, तो उन्होंने नाल असी उन्होंने मिलन गए सिख नौजवान शायद गुरप्रीत सिंह ना सी। सो वह उन्होंने प्रोबोनो हायर करने तो पहला उसकी अपरूवल चाहिए सी गुरप्रीत सिंह की, वह उन्होंने पुछता भी तुहाडा की इंट्रस्ट है भी तुसी मेरा केस मुफ्त लड़ोगे, क्योंकि बड़ा शक्की मिजाज का भी सी नौजवान बट बड़ा पढ़िया लिखा जी। वह जो हैड से उन्हें कहा देखो मेरा प्यो जड़ा है वह नाजी कैंपां दे विच मारिया गया सी पोलैंड च, साड़ी फर्म च बहुत सारे वह ने सैकंड जनरेशन है जिन्हों की जां थर्ड है कई दी जिन्होंने सफर किया, असी सानू कोई बहुती यहूदियां नू जेलां दे विच जां इत्थों दे सिस्टम च प्रॉब्लम नहीं है, सानू साड़ी मर्जी धार्मिक फूड भी मिलता है पहरावा भी दूजा, पर असी तुहानू इसलिए डिफेंड करना चाहते हैं भी सानू पता है भी जे तुहाडा हक ना रीस्टोर होया जां तुहानू ना मिलिया एक दिन आएगा जिहड़ा सानू मिलिया होया वह भी खो लिया जाएगा। सो यह है जिहड़ी रियल दूर फॉरसाइटेड की गल, और मैं समझदा है भी इस मामले जिवें मैं कहा भी डिफरेंट फ्रंट्स से लड़न की लोड़ है, उत्थे सानू वो यहूदी होण मुसलमान ने सिख ने ईसाई ने और लिबरल लोग ने यह कहना भी सारे ही माड़े ने गोरे नहीं, अल्टीमेटली सिविल लिबर्टी मूवमेंट इत्थे बेशक मार्टिन लूथर किंग जां मैलकम एक्स उस दीआं वड्डीआं फिगर्स ने, पर सारी ज्यूइश प्रेस सारे यहूदी उन्होंने फुली सपोर्ट किया सी, और इसे तरह दूसरिया जड़िया बहुत सारिया क्रिश्चियंस दी डिनोमिनेशंस ने वो हमेशा ही जड़ा वो इस नफरत फ्री संसार च यकीन रख दी। सो एक तो मैं समझदा है भी ये अड अड फ्रंट्स दे उत्ते वो इंटरफेथ होए, दूसरा होए आपस च जड़ा है वो करन दी लोड़ है। दूसरा पार्ट सिक्योरिटी, बेशक जिवें तुसीं डालस टैक्सस दा मैनशन कीता है, मैं समझदा भी अमरीका दे विच जिहड़े ऑफ ड्यूटी पुलिसमैन भी हुंदे ने उन्होंने तुसीं बहुत थोड़े जिहड़ा दो चार घंटे गेड़ा ही दे दिंदे ने, तुहाडे कोई आ भी जांदा और जदों तुहाडे दीवान हुंदे ने खास तौर ते जां जिवें जुमे दी नमाज वेले वड्डा इकट्ठ हुंदा है साडे ऐतवार दीवान हुंदे ने, ये असीं गुरद्वारियां दे संगमरमर और बिल्डिंगां खरीदण ते लगे हुए हैं,
ਅਸੀਂ ਜਦੋਂ ਹੁੰਦਾ ਹੈ ਕਿਸੇ ਹੋਰ ਨਾਲ ਹੁੰਦਾ ਹੈ ਸਾਨੂੰ ਲੱਗਦਾ ਵੀ ਸਾਡੇ ਨਾਲ ਨਹੀਂ ਹੋਣਾ ਇਹ ਕਾਪੀਕੈਟ ਕ੍ਰਾਈਮ ਹੁੰਦੇ ਨੇ ਇਹ ਜਿਹੜਾ ਰੇਸਿਜ਼ਮ ਹੈ ਇਹਨਾਂ ਦਾ ਇੱਕ ਆਪਣਾ ਇਹ ਜਿਹੜੇ ਜਿਵੇਂ ਇਹਨਾਂ ਨੇ ਮਲਕ ਸਾਹਿਬ ਨੇ ਕੂਕਲੈਕਸ ਕਲੈਨ ਦੀ ਗੱਲ ਕੀਤੀ ਇਹ ਸਾਰੇ ਗਰੁੱਪਾਂ ਦਾ ਇੱਕ ਬੜਾ ਵੱਡਾ ਨੈਟਵਰਕ ਹੈ ਔਰ ਮੈਨੂੰ ਕਈ ਵਾਰੀ ਹੈਰਾਨੀ ਹੁੰਦੀ ਹੈ ਵੀ ਇਹ ਫੇਸਬੁੱਕ ਹੋਏ ਟਵਿੱਟਰ ਹੋਏ ਇੰਸਟਾਗ੍ਰਾਮ ਹੋਏ ਜਾਂ ਯੂਟਿਊਬ ਹੋਣ ਇਹ ਜੇ ਅਸੀਂ ਕੋਈ ਆਪਣੀ ਆਜ਼ਾਦੀ ਦੀ ਗੱਲ ਤੋਰਦੇ ਹਾਂ ਤੇ ਇੰਡੀਆ ਨੂੰ ਆਬਜੈਕਟ ਕਰ ਦਿੰਦੇ ਨੇ ਜਾਂ ਦੂਜਾ ਅਕਾਊਂਟ ਬੰਦ ਕੀਤੇ ਹੁੰਦੇ ਨੇ ਹੁਣ 22 ਮਿੰਟ ਜਾਂ 19 ਮਿੰਟ ਉਹਦੀ ਵੀਡੀਓ ਵੀ ਚੱਲਦੀ ਰਹੀ ਉਸ ਤੋਂ ਪਹਿਲਾਂ ਉਹਦਾ ਅਕਾਊਂਟ ਹੈ ਇਸ ਕਿਸਮ ਦੇ ਲੋਕਾਂ ਨੇ ਅਪਲੋਡ ਕੀਤਾ ਇਹਨਾਂ ਦੀਆਂ ਸਰਵੇਲੈਂਸ ਟੀਮਾਂ ਕਿੱਥੇ ਨੇ ਜਦੋਂ ਕਿ ਉਹਨੇ ਆਪਣੇ ਅਕਾਊਂਟ ਦੇ ਅੰਦਰ ਇੱਕ ਦਿਨ ਪਹਿਲੇ ਲਿਖਿਆ ਸੀ ਮੈਂ ਕਰਨ ਜਾ ਰਿਹਾ ਸੋ ਇਹਦਾ ਮਤਲਬ ਇਹ ਹੈ ਵੀ ਕੀ ਇਹ ਸਿਰਫ ਜਿਹੜੀਆਂ ਓਪਰੈਸਡ ਮਾਈਨੋਰਿਟੀਜ਼ ਜਾਂ ਓਪਰੈਸਡ ਕੌਮਾਂ ਜਿਹੜੀਆਂ ਆਪਣੀ ਆਜ਼ਾਦੀ ਉਹਨਾਂ ਦੇ ਲਈ ਇਹ ਜ਼ਾਲਮ ਜਿਹੜੇ ਮੁਲਕ ਨੇ ਉਹਨਾਂ ਨੇ ਉਹਨਾਂ ਦੇ ਉੱਤੇ ਗਾਰਡ ਬਿਠਾਏ ਹੋਏ ਨੇ ਸੋ ਮੈਂ ਇਹ ਸਮਝਦਾ ਵੀ ਸਾਨੂੰ ਇਸ ਗੱਲ ਨੂੰ ਔਰ ਇਹਨਾਂ ਮੁਲਕਾਂ ਦੇ ਵਿੱਚ ਵੀ ਆਉਣ ਵਾਲੇ ਦਿਨ ਚੰਗੇ ਨਹੀਂ ਨੇ ਜਿਸ ਕਿਸਮ ਦਾ ਮਾਹੌਲ ਸਾਰਾ ਸਿਰਜਿਆ ਜਾ ਰਿਹਾ ਸੋ ਸਾਨੂੰ ਆਪਣੇ ਗੁਰਦੁਆਰਿਆਂ ਮਸੀਤਾਂ ਜਾਂ ਹੋਰ ਵੀ ਘੱਟ ਗਿਣਤੀਆਂ ਦੇ ਜਿਹੜੇ ਅਦਾਰੇ ਨੇ ਜਿੱਥੇ ਵੀ ਲੋਕ ਇਕੱਠੇ ਹੁੰਦੇ ਨੇ ਉੱਥੇ ਫੁੱਲ ਟਾਈਮ ਸਿਕਿਉਰਿਟੀ ਬਾਕੀ ਖਰਚੇ ਘਟਾਓ ਲੰਗਰ ਘੱਟ ਕਰ ਦਿਓ ਕੋਈ ਹੋਰ ਘੱਟ ਕਰ ਦਿਓ ਜੇ ਉਸ ਖਰਚੇ 'ਚ ਤੁਹਾਡਾ ਨਹੀਂ ਹੁੰਦਾ ਅਦਰਵਾਈਜ਼ ਇਹ ਇਸ ਗੱਲ ਦਾ ਫਿਰ ਸਾਨੂੰ ਜਦੋਂ ਹੁਣ ਹੋਇਆ ਇੱਕ ਪੈਨਿਕ ਵੀ ਹੋਏਗਾ ਉਹਨਾਂ ਦੀ ਯਾਦ 'ਚ ਸੋਗ ਸਮਾਗਮ ਵੀ ਹੋਣਗੇ ਫਿਰ ਅਸੀਂ ਭੁੱਲ ਭਾਲ ਜਾਂਦੇ ਕਿਉਂਕਿ ਮੈਂ ਉਹ ਕਰੀਕ ਤੋਂ ਬਾਅਦ ਇਹ ਗੱਲ ਆਪਣੀਆਂ ਲਿਖਤਾਂ ਰਾਹੀਂ ਵੀ ਬਹੁਤ ਸਾਰੀਆਂ ਥਾਵਾਂ 'ਤੇ ਵੀ ਗੁਰਦੁਆਰਾ ਕਮੇਟੀਆਂ ਦੇ ਇਕੱਠ 'ਚ ਵੀ ਕਹੀ ਕਿ ਭਾਈ ਇਹ ਸ਼ੁਕਰ ਹੈ ਗੁਰੂ ਦਾ ਕਿ 6 ਮੌਤਾਂ ਹੋਈਆਂ ਕਿਉਂਕਿ ਉਹ ਅਰਲੀ ਆਇਆ ਔਰ ਇਸੇ ਤਰ੍ਹਾਂ ਈਵਨ ਨਿਊਜ਼ੀਲੈਂਡ ਜਿਹੜੀ ਮੇਨ ਨਮਾਜ਼ ਸੀ ਉਹ ਜਾ ਚੁੱਕੇ ਸੀ ਲੋਕ ਘਰਾਂ ਇਹ ਜਿਹੜਾ ਔਰ ਇਸ ਲਈ ਵੀ 40+ ਕੈਜੂਅਲਟੀਜ਼ ਹੋਈਆਂ ਜੇ ਫੁੱਲ ਸਕੇਲ ਹੁੰਦਾ ਸੋ ਅਸੀਂ ਜਿੱਥੇ ਬਾਕੀ ਖਰਚ ਕਰਦੇ ਹਾਂ ਕਿਉਂ ਨਹੀਂ ਅਸੀਂ ਸਿਕਿਉਰਿਟੀ ਹਾਇਰ ਕਰ ਸਕਦੇ ਜੀ ਬਿਲਕੁਲ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ ਮੈਂ ਉਮੀਦ ਕਰਦਾ ਕਿ ਅਸੀਂ ਕੁਛ ਜੇ ਇੰਪਲੀਮੈਂਟ ਕਰ ਸਕਦੇ ਹਾਂ ਜਿੱਥੇ ਜਿੱਥੇ ਵੀ ਬੈਠੇ ਹਾਂ ਤਾਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਸਿਕਿਉਰਿਟੀ ਦਾ ਵੀ ਪ੍ਰਬੰਧ ਪਹਿਲਾ ਸਟੈਪ ਹੈ ਅਤੇ ਸੈਕਿੰਡਲੀ ਵੀ ਜਿਹੜੇ ਡਿਫਰੈਂਟ ਆਪਣੇ ਹੈਗੇ ਆ ਆਸਪੈਕਟਸ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹਦੇ 'ਤੇ ਕੰਮ ਕਰਨ ਦੀ ਲੋੜ ਹੈ ਸੋ ਮਲਿਕ ਸਾਹਿਬ ਗੱਲਬਾਤ ਨੂੰ ਅੱਗੇ ਤੋਰੀਏ ਜਿਹੜਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਿਹੜਾ ਇਹ ਇੱਕ ਮਤਾ ਮੂਵ ਕੀਤਾ ਗਿਆ ਸੀ ਕਿ ਮਸੂਦ ਅਜ਼ਹਰ ਨੂੰ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈਗਾ ਉਹਨੂੰ ਟੈਰਰਿਸਟ ਡਿਕਲੇਅਰ ਕੀਤਾ ਜਾਵੇ ਉਹਨੂੰ ਚਾਈਨਾ ਨੇ ਵੀਟੋ ਕੀਤਾ ਇਹ ਸਾਰੀ ਇਹਦੇ ਬਿਹਾਈਂਡ ਪੋਲੀਟਿਕਸ ਕੀ ਚੱਲ ਰਹੀ ਹੈ ਠੀਕ ਹੈ ਉਹ ਯੂਨਾਈਟਿਡ ਨੇਸ਼ਨ ਵੱਲੋਂ ਆਲਰੇਡੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ ਉਹਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕੀਤਾ ਹੋਇਆ ਪਰ ਕੀ ਇੰਡੀਆ ਵੱਲੋਂ ਹਰ ਵਾਰ ਇਹ 4ਵੀਂ ਵਾਰ ਹੋਇਆ ਉਹਨਾਂ ਵੱਲੋਂ ਇਹ ਮੂਵ ਕੀਤਾ ਗਿਆ ਅਤੇ ਫਿਰ ਪਾਕਿਸਤਾਨ ਦੀ ਆਪਣੀ ਇਹਦੇ 'ਤੇ ਪੋਜੀਸ਼ਨ ਹੁੰਦੀ ਹੈ ਚੀਨ ਵੱਲੋਂ ਵੀਟੋ ਕੀਤਾ ਜਾਂਦਾ 4ਵੀਂ ਵਾਰ ਵੀਟੋ ਕੀਤਾ ਜਾ ਇਹਦੇ ਬਿਹਾਈਂਡ ਪੋਲੀਟਿਕਸ ਕੀ ਚੱਲ ਰਹੀ ਹੈ ਸਾਰੀ ਦੇਖੋ ਮੈਂ ਹਮੇਸ਼ਾ ਕਿਹਾ ਬਲਕਿ ਮੈਂ ਕਾਲਮ ਵੀ ਲਿਖਿਆ ਸੀ ਕਿ ਇਹ ਇਹ ਜਿਹੜੀ ਸਦੀ ਜਿਹਦੇ ਅੰਦਰ ਤੁਸੀਂ ਜ਼ਿੰਦਾ ਹੋ ਅੱਜ ਹਿਊਮਨ ਟੈਕਨੋਲੋਜੀ ਤੁਹਾਡੀ ਫਿੰਗਰ ਟਿਪਸ 'ਤੇ ਆ ਅਤੇ ਇਸ ਸਦੀ ਦਾ ਜਿਹੜਾ ਬੈਰੋਮੀਟਰ ਹੈ ਉਹ ਇਕਨੋਮਿਕਸ ਹੈ ਅਤੇ ਤੁਹਾਡੇ ਦੇਸ਼ ਦੀ ਮੁਲਕ ਦੀ ਇਕਨੋਮਿਕਸ ਅੱਛੀ ਹੋਏਗੀ ਅਤੇ ਤੁਹਾਡੇ ਨਵੇਂ ਯਾਰ ਬਣਾਂਗੇ ਪੁਰਾਣੇ ਯਾਰ ਜਿਹੜੇ ਉਹਨਾਂ ਦੀ ਅਮੈਂਡਮੈਂਟ ਹੋਏਗੀ ਇੰਡੀਆ ਨੋ ਡਾਊਟ ਕਿ 1,00,000 ਇਖਤਲਾਫਾਤ ਦੇ ਬਾਵਜੂਦ ਇੰਡੀਆ ਨੂੰ ਵੈਸਟ ਨੇ ਪ੍ਰਮੋਟ ਕੀਤਾ 30 ਸਾਲ ਦੇ ਅੰਦਰ ਉਹ ਗਿੜਾ ਪਾਉਣਾ ਚਾਹੁੰਦੇ ਸੀ ਚਾਈਨਾ ਦੇ ਖਿਲਾਫ ਜੀ ਔਰ ਅਮਰੀਕਾ ਜਿਹੜਾ ਚੁੱਕਿ ਵੈਸਟ ਨੂੰ ਇਸ ਵੇਲੇ ਲੀਡ ਕਰ ਰਿਹਾ ਉੱਦਾਂ ਤਾਂ ਸੈਕਿੰਡ ਵਰਲਡ ਵਾਰ ਤੋਂ ਹੀ ਲੀਡ ਕਰ ਰਿਹਾ ਲੇਕਿਨ ਜਦੋਂ ਯੂਰਪੀਅਨ ਯੂਨੀਅਨ ਬਣੀ ਅਤੇ ਅਮਰੀਕਾ ਨੂੰ ਆਪਣੇ ਮਫਾਦਾਤ ਦਾ ਖਤਰਾ ਪਿਆ ਅਤੇ ਅਮਰੀਕਾ ਨੇ ਚੁੱਕਿ ਇੱਥੋਂ ਦੀ ਇਕਾਨਮੀ ਜਿਹੜੀ ਆ ਅਸੀਂ ਜਿੰਨਾ ਵੀ ਕਹੀਏ ਕਿ ਇਹ $3-4 trillion ਚਾਈਨਾ ਦੇ ਇਹਨਾਂ ਨੇ ਦੇਣੇ ਆ ਟੈਰਫ ਦੇ ਜਾਂ ਡੈਫੀਸਿਟ ਦੇ ਉਹਦੇ ਬਾਵਜੂਦ ਕਿਉਂਕਿ ਅਮਰੀਕਾ ਦੁਨੀਆਂ ਨੂੰ ਰੰਗ ਕਰ ਰਿਹਾ ਇਕੱਲਾ ਸੁਪਰ ਪਾਵਰ ਹੈ ਸਿਕਿਉਰਿਟੀ ਕੌਂਸਲ ਦੇ ਅੰਦਰ 4ਵੀਂ ਵਾਰੀ ਚਾਈਨਾ ਨੇ ਜੋ ਕੀਤਾ ਉਹਦੀ 2 ਕਾਰਨ ਆ ਇੱਕ ਤਾਂ ਚਾਈਨਾ ਇਹ ਸਮਝਦਾ ਕਿ ਅਗਰ ਇਹ ਜਿਹੜੇ 3 ਪਲੇਅਰ ਆ ਖਾਸ ਤੌਰ 'ਤੇ ਭਾਰਤ ਨੂੰ ਛੱਡ ਕੇ ਫਰਾਂਸ ਬਰਤਾਨੀਆ ਯੂਨਾਈਟਿਡ ਕਿੰਗਡਮ ਅਤੇ ਯੂਨਾਈਟਿਡ ਸਟੇਟ ਇਹ ਅਗਰ ਇਹ ਕਰਾਰਦਾਦ ਜਾਂ ਇਹ ਰੈਜ਼ੋਲੂਸ਼ਨ ਮੈਂ ਪਾਸ ਕਰਾਂਗਾ ਤਾਂ ਕੱਲ੍ਹ ਨੂੰ ਇਹ ਹੋਰ ਜ਼ਿਆਦਾ ਤਕਾਜ਼ੇ ਕਰਾਂਗੇ ਜਿੱਥੇ ਤੱਕ ਮਸੂਦ ਅਜ਼ਹਰ ਦੀ ਗੱਲ ਹੈ ਪਾਕਿਸਤਾਨ ਦੇ ਅੰਦਰ 2002 ਦੇ ਬਾਅਦ ਤੁਸੀਂ ਸੋਸ਼ਲ ਮੀਡੀਆ 'ਤੇ ਯੂਟਿਊਬ 'ਤੇ ਉਹਦੀ ਕੋਈ ਇੰਨੀ ਐਕਟੀਵਿਟੀਜ਼ ਦੱਸੋ ਕਿ ਉੱਥੇ ਹੋ ਰਹੀਆਂ ਜਦੋਂ ਤੁਸੀਂ ਇਹ ਕੰਧਾਰ ਏਅਰਪੋਰਟ 'ਤੇ ਵਾਪਸ ਕੀਤਾ ਤੁਹਾਡੇ ਕੋਲ ਸੀ ਇੰਡੀਅਨ ਸਰਕਾਰ ਕੋਲ ਸੀ ਕਿ ਸੁਣਿਆ ਉੱਥੇ ਅਜੀਤ ਡੋਵਲ ਦਾ ਜਾਂ ਕੋਈ
मिनिस्टर सी बीजेपी का ओ कोई रिश्तेदार या कुड़ी उस जहाज के अंदर सी उस वेले तुसी उन्हों तो वापस कर दिता सी। मैं समझदा कि जो तुसी स्टैंड नहीं लै सकते और तुसी क्या सी कि असी इंसानी हमदर्दी ते कीता है उहदे बाद पाकिस्तान के अंदर तो उन्हों बिल्कुल बैन किया होया है लेकिन असी उन्हों जीन का हक तो नहीं खो सकते अगर किसी जगह नमाज पढ़न जाता है या किसी जगह तबलीक करन जाता है महदूद पैमाने ते लेकिन स्टेट ने उन्हों डकिया होया है। लेकिन दूसरी गल है कि यह सारी जड़ी है पॉलिटिक्स है चाइना चूंकि नहीं चाहता यह चाइना नू इंगेज करना चाहते हैं वा कि चाइना की किसी तरह वार कराई जाए इंडिया तो या ते इना ने देख लिया भारत ने VHS मैं हमेशा कहा कि ग्रीन पर्दा जड़ा है ये दो सर्जिकल स्ट्राइक जड़ी है ग्रीन पर्दे ते उन्हें कीती है वीडियो गेम पा के ਉਹ ਜਿਹੜਾ ਬਾਲਾਕੋਟ ਦਾ ਸੀ ਉਸ ਤੇ ਵੀ VHS ਗ੍ਰੀਨ ਪਰਦੇ ਤੇ ਉਹਨਾਂ ਨੇ ਕਿਹਾ ਅਸੀਂ ਸੁੱਟ ਕੇ ਆਏ ਆ ਜੀ ਤੇ ਇੰਡੀਆ ਦੇ ਅੰਦਰ ਜਿਹੜੇ ਇੰਟਰਸਟ ਆ ਇਕਨੋਮਿਕ ਇੰਟਰਸਟ ਤੇ ਜਿਹੜੀ ਉੱਥੇ ਸਕਿੱਲ ਲੇਬਰ ਹੈ ਉਹਦੀ ਵਜ੍ਹਾ ਨਾਲ ਵੈਸਟ ਜਿਹੜਾ ਹੈ ਉਹ ਇੰਡੀਆ ਨੂੰ ਸਪੋਰਟ ਕਰਦਾ ਹੈ ਲੇਕਿਨ ਚਾਈਨਾ ਜੋ ਹੈ ਉਹ ਨਹੀਂ ਚਾਹੁੰਦਾ ਇਸ ਵੇਲੇ ਉਹ ਕਿਸੇ ਜੰਗ ਦੇ ਅੰਦਰ ਇੰਗੇਜ ਹੋਏ ਉਹ ਇਹ ਜਿਹੜਾ ਵੀਟੋ ਚਾਈਨਾ ਕਰਦਾ ਹੈ ਉਹਦੀ ਸਿਰਫ ਇਹ ਵਜ੍ਹਾ ਹੈ ਕਿ ਅਗਰ चाइना इनू वीटो नहीं करेगा बेशक वो पाकिस्तान पाकिस्तान दा साथी है लेकिन इस वेले उदा अपना इंटरेस्ट जड़ा है वो ये दसदा नहीं ते होर चाइना दे अंदर भी बहुत सारे घट गिनती दे लोग आ जिथे यानी बाज़ वेले ज्यादती होंदी है लेकिन ये जड़ा इंटरनेशनल सिनेरियो बनिया है इस ते चाइना नू दबाण वास्ते सारी कार्रवाई पाई जाती है क्योंकि इंडिया ने कोशिश करके वेख ले कि सिक्योरिटी काउंसिल दा वो ये वो भी वीटो पावर उन्हें बड़ी कोशिश की थी उहदे विच वेस्ट दे दो तीन मुल्कां दी भी आशीर्वाद हासिल सी लेकिन नहीं हो सकिया। लेकिन इस वेले चाइना इंडिया जड़ा है वो इलेक्शन दे तरफ जा रहा है ते जिथे ये खास तौर ते भाजपा सरकार है इन्हें जो नफरत सिर्फ इंडिया दे अंदर कीती है बल्कि पूरी दुनिया दे अंदर ये दस्या है कि जड़ा साउथ एशिया का खिता है उत्थे असी उदे उदे पहरेदार बन सकते हैं कि यही वजह है कि चाइना नू पता है इसे करके चाइना जड़ा है ना उनू वीटो कर दा। जी डॉक्टर साहब तुसी कुछ ऐड करना चाहोगे ते जड़ी बिहाइंड पॉलिटिक्स हैगी है इस सारी गेम दे भी डिकलेयर होने दे बावजूद भी ए क्यों ए पानी च मधाणी जी क्यों पाई हुई है रेड़का की है एग्जैक्ट देखो जिवें मलिक साहब ने कहा भी इस दे उत्ते जैशे मुहम्मद दे उत्ते ता 2002 तो पाकिस्तान च पाबंदी है उत्ते कोई एक्टिविटी नहीं है। दूसरा ईवन इस दा इस नू खुद अजीत डावर उदों इंटेलीजेंस ब्यूरो दा चीफ सी 1999 जदों के कंधार जिसनों हाईजैकिंग कहने ने वैसे जहाज काठमांडू तो दिल्ली जा रहा सी पहला अमृतसर एयरपोर्ट ते उतरिया फिर लाहौर उतरिया फिर दुबई उतरिया फाइनली कंधार उदों तालिबान दे कंट्रोल च सी इन्होंने नैगोशिएशन की जसवंत सिंह जिहड़ा फॉरन मिनिस्टर सी उस वेले वाजपाई दा और अडवाणी होम मिनिस्टर सी जसवंत सिंह खुद अपने जहाज च इनू भी जिहड़ा और दो होर जिहड़ा उन्हां नू लैके गया है हैंडओवर कीते और उतों बाद अजीत डावल दे अपने इंटरव्यू ने कि भी उन्हों मसूद अजहर नू कुछ नहीं आंदा उन्हों कोई एक्सप्लोसिव डिवाइस भी पुट करनी नहीं आंदी वो निशानची भी नहीं है हार्मलैस है जी। सो जाहिर है कि भी जे हुण पाकिस्तान दे विच आ ही गया हुण पाकिस्तान कोई नाजी स्टेट तो नहीं है उन्हां दीआं अपणीआं कोर्ट्स ने जे किसी बंदे दे खिलाफ कोई चार्ज भी हुंदा है जे उन्हों ला के अंदर दे भी देन अदालतां छड्ड दिंदीआं ने क्योंकि जो तक कोई कंक्रीट सबूत नहीं हुंदा है। प्रॉब्लम यह है जिवें मैं अक्सर यह कहा भी प्रॉब्लम इंडिया की नहीं है दुश्मन बात करे अनहोनी उन्होंने जहा जिहड़ा हवाई स्पेस अनहोनी करनी चाहिए जुत्तियां खाधिया उन्होंने प्रोपेगेंडे च अनहोनी करनी चाहिए वो सैटेलाइट इमेजिंग दूजे तीजी आ गई बालाकोट वाला फ्रॉड निकल आया फिर उन्होंने कहा भी ये दोनों थां ते तां डिफीट हुई है हुण तुसीं डिप्लोमैटिक विक्टरी लो जी। वो चौथी बार पिछले 10 साल दे विच इस नूं लियाए ने क्योंकि उन्होंने इस वारी यह भुलेखा लगा क्योंकि एक पार्ट जिहड़ा मैं समझदा भी चीन का जरूर कमजोर है कि जदों हमले तो बाद एकदम UN सिक्योरिटी कौंसल की जिहड़ी स्टेटमेंट आई जिहदे चाइना दे भी सिग्नेचर सी उहदे च दोनों देशों नूं रिस्ट्रेन रखने लई कहा गया सी और उहदे च चाइना ने कोई आउटराइट कंडेम नहीं किया कि इंडिया ने पाकिस्तान का एयर स्पेस वायोलेट किया और इट्स एन एक्ट ऑफ वॉर। सो इंडिया नूं लगा भी मे बी क्योंकि ट्रेड नैगोशिएशन भी चल रही है अमरीका चाइना की जिहड़ी लंबी हो रही है इंडिया नूं लगा भी जां अमरीका ने भी कहा होना भी हुण इह दाड़ थले ने
ਕਿ ਵੀ ਇਸ ਵਾਰ ਜਿਹੜਾ ਉਹ ਕਰ ਦਿਓ। ਚਾਈਨਾ ਨੇ ਵੀ ਜਿਹੜਾ 10 ਦਿਨ ਦਾ ਟਾਈਮ ਹੁੰਦਾ ਹੈ ਜਦੋਂ ਇੰਡੀਆ ਨੇ 27 ਤਰੀਕ ਨੂੰ ਫਾਇਰ ਕੀਤਾ, ਕਿਉਂਕਿ ਇੰਡੀਆ ਤਾਂ ਮੈਂਬਰ ਨਹੀਂ ਹੈ ਸਿਕਿਉਰਿਟੀ ਕੌਂਸਲ ਦਾ, ਉਹਨਾਂ ਨੇ ਇਸ ਵਾਰ ਚਾਰੋ ਹੀ ਦੇਸ਼, ਰੂਸ ਵੀ ਉਹਨਾਂ ਦੇ ਨਾਲ ਸੀ ਜ਼ਾਹਰ ਹੈ, ਫਰਾਂਸ, ਬਰਤਾਨੀਆ, ਅਮਰੀਕਾ ਅੱਗੇ ਅੱਗੇ ਸੀ, ਔਰ ਚਾਈਨਾ ਨੇ ਲਾਸਟ ਡੇ ਜਿੱਦਣ 3 ਵਜੇ ਉਹ ਡੈਡਲਾਈਨ ਮੁੱਕਣੀ ਸੀ ਉਸ ਤੋਂ ਅੱਧਾ ਘੰਟਾ ਪਹਿਲਾਂ ਟੈਕਨੀਕਲ ਰੀਜ਼ਨ ਕਰਕੇ 9 ਮਹੀਨੇ ਹੋਰ ਮਿਲ ਜਾਂਦੇ ਨੇ। ਸੋ ਮੈਂ ਇਹ ਸਮਝਦਾ ਕਿ ਵੀ ਇਹ ਜਿਹੜੀ ਹੈ ਉਹਨਾਂ ਦੀ ਡਿਪਲੋਮੈਟਿਕ ਡਿਫੀਟ ਵੀ ਹੋਈ ਹੈ ਇੰਡੀਆ ਦੀ ਬੜੀ ਬੁਰੀ ਤਰ੍ਹਾਂ, ਅਦਰਵਾਈਜ਼ ਇਹਨੂੰ ਉਹਨਾਂ ਨੇ ਲੈ ਕੇ ਫਿਰ 2019 ਦੀਆਂ ਚੋਣਾਂ ਦਾ ਸੌਦਾ ਵੇਚਣਾ ਸੀ ਕਿ ਦੇਖੋ ਜੀ ਜਿੱਤ ਗਏ ਹਮਾਰੇ ਮੋਦੀ ਸਾਹਿਬ ਜਿੱਤ ਗਏ। ਪਰ ਦੂਸਰਾ ਐਸਪੈਕਟ ਮੈਂ ਸਮਝਦਾ ਪਾਕਿਸਤਾਨ ਦੇ ਐਂਗਲ ਤੋਂ, ਪਾਕਿਸਤਾਨ ਦੇ ਜਿਹੜੇ ਇੱਥੇ ਡਿਪਲੋਮੈਟ ਬੈਠੇ ਨੇ, ਐਂਬੈਸਡਰ, ਕੌਂਸਲੇਟ, ਮੈਂ ਸਮਝਦਾ ਵੀ ਇਹ ਉਹਨਾਂ ਦੀ ਬਹੁਤ ਵੱਡੀ ਫੇਲਿਓਰ ਹੈ ਕਿ ਇਹਨਾਂ ਸਾਰੇ ਦਹਾਕਿਆਂ ਦੇ ਵਿੱਚ ਇਹਦੇ ਬਾਵਜੂਦ ਉਹਨਾਂ ਦੇ ਕੋਈ ਛੋਟੇ ਸਟਾਫ ਨਹੀਂ ਨੇ, ਉਹਨਾਂ ਨੇ ਜਿਹੜਾ ਇੰਡੀਆ ਦੀ ਦਹਿਸ਼ਤਗਰਦੀ ਹੈ, ਕੁਲਭੂਸ਼ਣ ਯਾਦਵ ਪਾਕਿਸਤਾਨ ਦੇ ਕੋਲ ਹੈ ਕਿੰਨੀ ਦੇਰ ਤੋਂ, ਕਿਉਂ ਨਹੀਂ ਦੁਨੀਆ ਨੂੰ ਦੱਸਿਆ ਵੀ ਕਿੰਨੀ ਵੱਡੀ ਦਹਿਸ਼ਤਗਰਦੀ ਇੰਡੀਆ ਬਲੋਚਿਸਤਾਨ 'ਚ ਕਰਵਾ ਰਿਹਾ ਸੀ। ਸਮਝੌਤਾ ਐਕਸਪ੍ਰੈਸ, 60 ਤੋਂ ਜ਼ਿਆਦਾ ਪਾਕਿਸਤਾਨ ਦੇ ਸਿਟੀਜ਼ਨ ਮਾਰੇ ਜਾਂਦੇ ਨੇ, ਸਰਵਿੰਗ ਕਰਨਲ, ਕਰਨਲ ਪ੍ਰੋਤ ਇੰਡੀਅਨ ਮਿਲਟਰੀ ਇੰਟੈਲੀਜੈਂਸ ਦਾ ਉਸ ਦੇ ਵਿੱਚ ਇਨਵੋਲਵ ਹੈ, ਕਿਉਂ ਨਹੀਂ ਦੁਨੀਆ ਨੂੰ ਦੱਸਿਆ ਕਿ ਵੀ ਇਹ ਉਹੀ ਨੈਟਵਰਕ ਹੈ ਅਭਿਨਵ ਭਾਰਤੀ ਦਾ ਜਿਨ੍ਹਾਂ ਨੇ ਮੈਕਾ, ਹੈਦਰਾਬਾਦ, ਅਜਮੇਰ ਸ਼ਰੀਫ ਮਸੀਤਾਂ ਦੇ, ਮਾਲੇਗਾਓਂ ਮਸੀਤਾਂ ਦੇ ਉੱਤੇ ਹਮਲੇ ਕੀਤੇ ਨੇ। ਸੋ ਇੰਡੀਆ ਨੇ ਜਿਸ ਕਿਸਮ ਦੀ ਦਹਿਸ਼ਤਗਰਦੀ ਪਾਕਿਸਤਾਨ 'ਚ ਕੀਤੀ, ਉਹ ਕੋਈ ਸਰਬਜੀਤ ਸਿੰਘ ਹੋਏ, ਕੋਈ ਕਸ਼ਮੀਰ ਸਿੰਘ ਹੋਏ, ਇਹੀ ਕਰਵਾਉਂਦੇ ਨੇ ਜਾ ਕੇ ਉੱਥੇ, ਲੇਕਿਨ ਇਹ ਕਿਉਂ ਨਹੀਂ ਦੁਨੀਆ 'ਚ ਆਇਆ? ਔਰ ਇੱਕ ਇਨਸਿਗਨੀਫਿਕੈਂਟ ਬੰਦਾ, ਮੈਨੂੰ ਨਹੀਂ ਪਤਾ ਵੀ ਉਹਦਾ ਮਸੂਦ ਅਜ਼ਹਰ ਕਿੰਨਾ ਕੁ ਵੱਡਾ ਨਾਂ ਹੈ ਜਾਂ ਇਹਨਾਂ ਨੇ ਬਣਾਇਆ ਹੋਇਆ, ਮੈਨੂੰ ਬਹੁਤ ਵਧੀਆ ਲੱਗਦਾ ਇੱਕ ਹੋਏ ਵੀ, ਜੇ ਤੁਹਾਡੇ ਕੋਲ ਸਬੂਤ ਕੋਈ, ਤੁਸੀਂ ਦੇਖ ਕੇ ਕਿਉਂ ਆਇਆ, ਉਹਨਾਂ ਨੂੰ ਹਵਾਲੇ ਕਿਉਂ ਕੀਤਾ, ਸਬੂਤ ਦਿਓ ਇੰਟਰਨੈਸ਼ਨਲ। ਜੇ ਹੁਣ ਤੁਸੀਂ ਕੁਲਭੂਸ਼ਣ ਯਾਦਵ ਦਾ ਲੈ ਕੇ ਗਏ ਹੋ ਕਿ ਜੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ, ਇਹਦਾ ਵੀ ਲੈ ਜਾਂਦੇ ਜੇ ਇੱਡਾ ਹੀ ਹੈ। ਇਹ ਮੈਂ ਸਮਝਦਾ ਵੀ ਪਾਕਿਸਤਾਨ ਨੂੰ ਕਾਰਨਰ ਕਰਨ ਲਈ, ਡਿਪਲੋਮੈਟਿਕਲੀ ਪਾਕਿਸਤਾਨ ਦੇ ਗਲ 'ਚ ਟੈਰਰਿਜ਼ਮ ਦਾ ਟੈਗ ਪਾਈ ਰੱਖਣ ਲਈ, ਔਰ ਅਮਰੀਕਾ ਔਰ ਦੂਜਾ ਇਸ ਲਈ ਬੈਕ ਕਰਦੇ ਨੇ ਕਿ ਉਹ ਇੰਡੀਆ ਦੇ ਮੋਢੇ ਤੇ ਰੱਖ ਕੇ ਉਹ ਚਾਈਨਾ ਨੂੰ, ਜਿਹਨੂੰ ਕਹਿੰਦੇ ਨੇ ਟੂ ਕੱਟ ਟੂ ਦੇਅਰ ਸਾਈਜ਼, ਕਿ ਵੀ ਇਹ ਬਹੁਤੇ ਨਾ ਵਧਣ, ਇਹਨਾਂ ਨੂੰ ਜ਼ਰਾ ਟਿਕਾਣੇ ਸੇ ਰੱਖੋ। ਸੋ ਇਹ ਸਾਰੀ ਇਸ ਕਿਸਮ ਦੀ ਗੇਮ ਹੈ ਜੀ। ਮਲਿਕ ਸਾਹਿਬ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਇਹ ਇੱਕ ਮੁੱਦਾ ਹੈਗਾ, ਬਟ ਇਹਦੇ ਬਿਹਾਈਂਡ ਜਿਹੜੀ ਹੈ ਕਹਾਣੀ, ਉਹ ਇੰਡੀਆ ਅਤੇ ਪਾਕਿਸਤਾਨ ਦੇ ਆਪਸੀ ਰਿਲੇਸ਼ਨਸ ਜਾਂ ਇੰਡੀਆ ਵੱਲੋਂ ਪਾਕਿਸਤਾਨ ਨੂੰ ਕਿਵੇਂ ਠਿੱਠ ਕਰਕੇ ਰੱਖਣਾ, ਅਤੇ ਫਿਰ ਵੱਡੇ ਲੈਵਲ 'ਤੇ ਵੱਡੇ ਪਰਸਪੈਕਟਿਵ ਦੇ ਵਿੱਚ ਅਮਰੀਕਾ ਅਤੇ ਚਾਈਨਾ ਦਾ ਜਿਹੜਾ ਆਪਸੀ ਟ੍ਰੇਡ ਵੀ ਹੈ ਅਤੇ ਅਦਰਵਾਈਜ਼ ਵੀ ਹੈ, ਇਹ ਸਾਰਾ ਪਾਰਟ ਹੈਗਾ। ਸੋ ਇਹਨੂੰ ਤੁਹਾਨੂੰ ਲੱਗਦਾ ਵੀ ਜਿਹੜੀ ਪਾਕਿਸਤਾਨ ਦੀ ਪੋਲਿਸੀ ਹੈਗੀ ਹੈ, ਜਿਵੇਂ ਡੀਲ ਕੀਤਾ ਜਾਂਦਾ, ਡਿਪਲੋਮੈਟਿਕਲੀ ਡੀਲ ਕੀਤਾ ਜਾਂਦਾ, ਭਾਵੇਂ ਉਹ ਕੁਲਭੂਸ਼ਣ ਯਾਦਵ ਦਾ ਮਾਮਲਾ ਹੋਵੇ ਜਾਂ ਇਹਦੇ 'ਤੇ ਇਸ ਇਸ਼ੂ ਦੇ ਉੱਤੇ ਮਸੂਦ ਅਜ਼ਹਰ ਦੇ ਇਸ਼ੂ ਦੇ ਉੱਤੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਪਹੁੰਚ ਦਾ ਮਾਮਲਾ ਹੋਵੇ, ਵੀ ਪਾਕਿਸਤਾਨ ਨੂੰ ਮੋਰ ਅਗਰੈਸਿਵਲੀ ਜਿਹੜੀ ਡਿਪਲੋਮੇਸੀ ਹੈਗੀ ਹੈ ਉਹ ਕਰਨੀ ਚਾਹੀਦੀ ਹੈ, ਅਤੇ ਜਿਹੜੇ ਕੁਐਸਚਨਸ ਰੇਜ਼ ਕੀਤੇ ਜਾਂਦੇ ਨੇ ਉਹ ਭਾਵੇਂ ਇੰਡੀਆ ਵੱਲੋਂ ਹੋਣ ਜਾਂ ਅਮਰੀਕਾ ਵੱਲੋਂ ਹੋਣ ਜਾਂ ਅਦਰਵਾਈਜ਼ ਹੋਣ, ਕਿ ਪਾਕਿਸਤਾਨ ਨੂੰ ਟੈਰਰਿਜ਼ਮ ਦੇ ਨਾਲ ਜੋੜ ਕੇ ਜਿਵੇਂ ਪੇਸ਼ ਕੀਤਾ ਜਾਂਦਾ, ਉਹਦਾ ਜਵਾਬ ਮੋਰ ਅਗਰੈਸਿਵਲੀ ਦੇਣਾ ਚਾਹੀਦਾ। ਦੇਖੋ, ਪਾਕਿਸਤਾਨ ਦੀ ਜਿਹੜੀ ਡਿਪਲੋਮੇਸੀ ਹੈ, ਖਾਸ ਤੌਰ 'ਤੇ ਅਸੀਂ ਨਿਊਯਾਰਕ ਦੇ ਅੰਦਰ ਬੈਠੇ ਹਾਂ ਜਿਹਨੂੰ ਫਾਈਨੈਂਸ਼ੀਅਲ ਕੈਪੀਟਲ ਆਫ ਦਾ ਵਰਲਡ ਐਂਡ ਡਿਪਲੋਮੈਟਿਕ ਕੈਪੀਟਲ ਆਫ ਦਾ ਵਰਲਡ ਕਹਿੰਦੇ ਆ, ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਇੱਥੇ ਆ ਪਾਕਿਸਤਾਨ ਦੇ। ਚੂੰਕਿ ਮੈਂ ਆਪ ਇੱਥੇ ਪੱਤਰਕਾਰ ਹਾਂ, ਕੋਈ 20-25 ਵਰ੍ਹਿਆਂ ਤੋਂ, 2 ਦਹਾਕਾਂ ਤੋਂ ਜ਼ਿਆਦਾ ਮੇਰਾ ਕੌਂਸਲੇਟ ਦੇ ਅੰਦਰ ਪਾਕਿਸਤਾਨ ਮਿਸ਼ਨ ਜਾਂ ਐਮਬੈਸੀ ਦੇ ਅੰਦਰ ਜਾਣ ਪਛਾਣ ਹੈ, ਮੈਂ ਜਾਣਦਾ ਸਾਰਿਆਂ ਨੂੰ। ਡਾਕਟਰ ਮਲੀਆ ਲੋਧੀ ਨਾਲ ਕਈ ਵਾਰੀ ਮੁਲਾਕਾਤਾਂ ਹੁੰਦੀਆਂ, ਸਾਂਝੀ ਤਕਰੀਰਾਂ ਵੀ ਕੀਤੀਆਂ ਜਾਂਦੀਆਂ। ਪਾਕਿਸਤਾਨ ਦੀ ਜਿਹੜੀ ਇੱਥੇ ਰੈਪ੍ਰਜੈਂਟ ਹੈ ਡਾਕਟਰ ਮਲੀਆ ਲੋਧੀ UN ਦੇ ਅੰਦਰ, ਉਹ ਔਰ ਤਮਾਮ ਅਮਲਾ ਮੈਂ ਦੇਖਿਆ ਕਿ ਬੜੇ ਐਫੀਸ਼ੈਂਟ ਆ ਆਪਣਾ ਮੁੱਦਾ ਪੇਸ਼ ਕਰਨ ਵਾਸਤੇ ਯੂਨਾਈਟਿਡ ਨੇਸ਼ਨ ਦੇ ਅੰਦਰ। ਸਾਡੇ ਜਿਹੜੇ ਸਫੀਰ ਗੁਦਸ਼ਤਾ ਹੁਣ ਜਿਹੜੇ ਆਏ ਆ ਜਪਾਨ, ਪਹਿਲੇ ਜਪਾਨ ਦੇ ਅੰਦਰ ਸਫੀਰ ਸੀ ਅਸਦ ਮਜੀਦ ਸਾਹਿਬ, ਅਤੇ ਇਹ ਹੁਣ ਇੱਥੇ ਆਏ ਆ, ਅਤੇ ਇਹ ਸਾਡੇ ਡਿਪਲੋਮੈਟਸ ਨੋ ਡਾਊਟ ਕਿ ਉਹ ਪਾਕਿਸਤਾਨ ਦਾ ਮੁਕੱਦਮਾ ਇੰਟਰਨੈਸ਼ਨਲ ਵਰਲਡ ਦੇ ਅੰਦਰ ਬੜਾ ਠੀਕ ਠਾਕ ਪੇਸ਼ ਕਰਦੇ, ਲੇਕਿਨ ਬਦਕਿਸਮਤੀ ਨਾਲ ਕਿਉਂਕਿ ਅਸੀਂ ਗੁਜ਼ਸ਼ਤਾ 40 ਸਾਲ ਤੋਂ ਅਸੀਂ ਇੰਗੇਜ ਰਹੇ, ਪਹਿਲੇ ਅਸੀਂ ਕਿਰਾਏ ਦੇ ਗੁਰੀਲੇ ਬਣੇ ਅਮਰੀਕਾ ਅਤੇ ਸੋਵੀਅਤ ਯੂਨੀਅਨ ਦੀ ਵਾਰ ਦੇ ਅੰਦਰ, 79 ਤੋਂ ਲੈ ਕੇ 89 ਤੱਕ ਅਸੀਂ ਉਹਦੇ ਅੰਦਰ ਇਕੋਨਮੀ ਆਪਣੀ ਤਬਾਹ ਕੀਤੀ। ਪਾਕਿਸਤਾਨ ਦਾ ਜਿਹੜਾ ਕਲਚਰ ਸੀ ਮੋਡਰੇਟ ਅਤੇ ਲਿਬਰਲ ਸੀ, ਲਿਬਰਲ ਅਤੇ ਇਨਲਾਈਟਡ, ਅੱਜ ਇਨਲਾਈਟਡ ਕਹਿੰਦੇ ਆ ਕਿ ਬੇਈਆਈ ਨਹੀਂ, ਮੋਡਰੇਟ ਸੀ ਪਾਕਿਸਤਾਨ ਦੇ ਅੰਦਰ, ਤਮਾਮ ਛੋਟੀ ਗਿਣਤੀ ਦੇ ਲੋਕਾਂ ਨੂੰ ਉਹਨਾਂ ਹੀ ਤਹਾਫੁਜ਼ ਸੀ, ਕਦੀ ਕੋਈ ਘਟਨਾ ਨਹੀਂ ਹੋਈ ਸੀ ਕਿ ਕਿਸੇ ਨੂੰ ਮਾਰਤਾ। ਪਾਕਿਸਤਾਨ ਨੂੰ ਇੰਗੇਜ ਕਰਾਇਆ ਗਿਆ, ਫਿਰ 9/11 ਦੇ ਬਾਅਦ ਅਸੀਂ ਤਾਲਿਬਾਨ ਨੂੰ ਮਾਰਨ ਚੱਲੇ, ਜਿਹੜੀ ਅਮਰੀਕਾ
की मदद नाल IS यानी बनाई गई सी जिन्हें सोवियत यूनियन डिफीट किया स्टिंकर मिजाइल जड़े चलाए ते पाकिस्तान गुज़िश्ता 40 साल तो पाकिस्तान एट वार ते पाकिस्तान जदों तुसी वार होंदी तुहाडी इकोनमी डीस्टेबलाइज होंदी है ते फिर अज दे जमाने दे अंदर तुहानूं अपनी इकोनमी नूं रन करन वास्ते या ईवन अपनी तनखाह देन वास्ते तुहानूं बड़ा कुछ करना पैंदा है। फॉरन इन्वेस्टमेंट नहीं आ रही सी, फॉरन ट्रेड नहीं हो रही सी, पाकिस्तान की एक्सपोर्ट जिहड़ी आ बंद कर दित्ती गई सी वैस्ट दे अंदर अमरीका दे अंदर ते पाकिस्तान नूं बेसिकली फसाया गया सी। हुण पाकिस्तान की जिहड़ी नवीं क्यादत आई है इमरान खान की हुकूमत ये बोल्ड फैसले लै रही है, बोल्ड क्योंकि मैं हमेशा कह जिहड़ा बंदा दिलेर हुंदा है वह बोल्ड फैसले लैंदा है। इमरान ने बोल्ड फैसले लिते जिस तरह भारत नूं अगले दिन जवाब दिता तो कहा सी कि असी सरप्राइज चंगा देवांगे दिता। हुण दुनिया नूं यह पता लग रहा है कि पाकिस्तान वह जिहड़ा अज तो 80s वाला पाकिस्तान नहीं है। ਇਹ ਬੇਸਿਕਲੀ ਪਾਕਿਸਤਾਨ ਨੂੰ ਅੰਗੇਜ ਇਸ ਕਰਕੇ ਕੀਤਾ ਜਾਂਦਾ ਹੈ ਕਿ ਪਾਕਿਸਤਾਨ 57 ਮੁਲਕਾਂ ਦੇ ਅੰਦਰ ਇਸਲਾਮਿਕ ਕੰਟਰੀਜ਼ ਜਿਹੜੀ ਉਹਦੇ ਅੰਦਰ ਵਾਹਿਦ ਨਿਊਕਲੀਅਰ ਪਾਵਰ ਹੈ, ਲੇਕਿਨ ਪਾਕਿਸਤਾਨ ਨੂੰ ਇਕਨੋਮਿਕ ਤੌਰ 'ਤੇ ਇਸ ਕਰਕੇ ਡੀਸਟੇਬਲਾਈਜ਼ ਜਾਣ ਬੁੱਝ ਕੇ ਕੀਤਾ ਜਾਂਦਾ ਹੈ, ਜਾਣ ਬੁੱਝ ਕੇ ਮੁੱਦੇ ਉਠਾਏ ਜਾਂਦੇ ਆ ਕਿ ਪਾਕਿਸਤਾਨ ਨੂੰ ਕਿਸੇ ਤਰ੍ਹਾਂ ਅਗਰ ਪਾਕਿਸਤਾਨ ਦੀ GDP ਗਰੋਥ ਕਰ ਗਈ ਔਰ ਪਾਕਿਸਤਾਨ ਦੇ ਅੰਦਰ ਜਿਸ ਤਰ੍ਹਾਂ ਹੁਣ ਇਹ ਹਲਚਲ ਮਚੀ ਆ ਜਾਂ ਚਾਈਨਾ ਦੇ ਬਾਅਦ ਸਾਊਦੀ ਅਰਬ ਹੁਣ ਰਸ਼ੀਆ ਵੀ ਉੱਥੇ ਇਨਵੈਸਟਮੈਂਟ ਕਹਿੰਦਾ ਕਿ ਅਸੀਂ ਕਰਨੀ ਆ, ਇਹਨਾਂ ਨੂੰ ਨਜ਼ਰ ਆ ਰਿਹਾ ਕਿ ਇਹ ਜਿਹੜਾ ਰਸਤਾ ਹੈ ਸਿਲਕ ਰੂਟ ਵਾਲਾ ਵਾ ਇਹ ਜਿਹੜਾ ਹੈ ਜ਼ਿਆਦਾ ਆਸਾਨ ਹੈ। ਪਾਕਿਸਤਾਨ ਦੀ ਨਵੀਂ ਪੀੜ੍ਹੀ ਆ ਉਹ ਮੈਂ ਕਿਹਾ ਕਿ ਸਾਡੀ ਪੀੜ੍ਹੀਆਂ ਤੋਂ ਇਹ ਜਿਹੜੀ ਨਵੀਂ ਪੀੜ੍ਹੀ ਹੈ ਜ਼ਿਆਦਾ ਐਜੂਕੇਟਿਡ ਹੈ ਅਤੇ ਬੇਸਿਕਲੀ ਇਹ ਪਾਕਿਸਤਾਨ ਨੂੰ ਇਸ ਕਰਕੇ ਫਸਾਇਆ ਜਾਂਦਾ ਹੈ ਕਿ ਪਾਕਿਸਤਾਨ ਜਿਸ ਦਿਨ ਸਟੇਬਲ ਹੋ ਗਿਆ ਇਕਨੋਮੀ ਵਾਈਜ਼ ਅਤੇ ਪਾਕਿਸਤਾਨ ਇਸਲਾਮਿਕ ਜਿੰਨੇ ਵੀ ਇਸਲਾਮੀ ਮੁਲਕ ਹੈ ਉਹਨਾਂ ਦਾ ਤਾਂ ਉਸਰਾ ਹੀ ਉਹ ਨੁਮਾਇੰਦਾ ਹੈ, ਲੇਕਿਨ ਉਹਨੂੰ ਅਗਰ ਪਾਕਿਸਤਾਨ ਥੋੜਾ ਜਿਹਾ ਖੁਸ਼ਹਾਲ ਹੋ ਗਿਆ ਇਕਸਾਦੀ ਤੌਰ ਤੇ ਜੇ ਉਹ ਮੈਂ ਸਮਝਦਾ ਕਿ ਏਸ਼ੀਆ ਦੇ ਅੰਦਰ ਚਾਈਨਾ ਤੇ ਰਸ਼ੀਆ ਦੇ ਬਾਅਦ ਭਾਰਤ ਤੇ ਪਾਕਿਸਤਾਨ ਇਹ ਵੱਡੇ ਖਿਡਾਰੀ ਹੋਣਗੇ ਤੇ ਵੈਸਟ ਨਹੀਂ ਚਾਹੁੰਦਾ ਕਿ ਇਹ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਡਿਪਲੋਮੇਸੀ ਹੁੰਦੀ ਹੈ। ਮੈਂ ਹਮੇਸ਼ਾ ਕਿਹਾ ਕਿ ਇਹ ਜਿਹੜੀ ਡੈਟਰੈਂਸ ਤੇ ਡੀਤਾਂ ਸਿਰਫ ਜੰਗਾਂ ਦੇ ਅੰਦਰ ਇਸਤੇਮਾਲ ਨਹੀਂ ਹੁੰਦੀ ਬਲਕਿ ਇਹ ਜਿਹੜੀ ਸ਼ਟਲ ਡਿਪਲੋਮੇਸੀ ਹੁੰਦੀ ਹੈ ਉਹਦੇ ਅੰਦਰ ਛੋਟੇ ਜਿਹੜੇ ਮੁਲਕ ਹੁੰਦੇ ਆ ਉਹਨਾਂ ਨੂੰ ਦਬਾਉਣ ਵਾਸਤੇ ਇਹ ਸ਼ੁਰੂ ਕੀਤਾ ਜਾਂਦਾ ਹੈ ਅਤੇ ਪਾਕਿਸਤਾਨ ਉਹਦਾ ਵਿਕਟਮ ਹੈ। ਮਲਿਕ ਸਾਹਿਬ ਮੈਂ ਥੋੜ੍ਹਾ ਜਿਹਾ ਡਿਸਐਗਰੀ ਕਰਦਾ, ਤੁਸੀਂ ਐਜ਼ ਏ ਪੈਟਰੀਓਟਿਕ ਪਾਕਿਸਤਾਨੀ ਆਪਣੇ ਡਿਪਲੋਮੈਟਸ ਨੂੰ ਜਿਹੜਾ ਹੈ ਉਹ ਪ੍ਰੋਟੈਕਟ ਕੀਤਾ ਹੈ, ਬਣਦਾ ਵੀ ਹੈ, ਪਰ ਮੈਂ ਇਹ ਸਮਝਦਾ ਵੀ ਜਿੰਨਾ ਕੁ ਮੈਂ ਇੱਕ ਪਾਕਿਸਤਾਨ ਦਾ ਦੋਸਤ ਹੋਣ ਦੇ ਨਾਤੇ ਜਾਂ ਭਵਿੱਖ ਦਾ ਸਾਡਾ ਹਮਸਾਇਆ ਮੁਲਕ ਦੇ ਨਾਤੇ ਮੈਂ ਦੇਖਦਾ, ਮੈਨੂੰ ਇਹ ਲੱਗਦਾ ਵੀ ਇਸ ਫਰੰਟ ਦੇ ਉੱਤੇ ਪਾਕਿਸਤਾਨ ਦੀ ਜਿਹੜੀ ਪਹੁੰਚ ਹੈ ਪਿਛਲੇ ਕਈ ਦਹਾਕਿਆਂ ਤੋਂ ਹੀ ਉਹ ਡਿਫੈਂਸਿਵ ਹੈ। ਇਸ ਦੇ ਉਲਟ ਜੇ ਤੁਸੀਂ ਇੰਡੀਅਨ ਡਿਪਲੋਮੈਟਸ ਜਾਂ ਉਹਨਾਂ ਦਾ ਅਮਲਾ ਫੈਲਾ ਸਾਰਾ ਦੇਖੋ ਜਿਹੜਾ ਕਮਿਊਨਿਟੀਜ਼ ਦੇ ਵਿੱਚ ਵੀ ਔਰ ਦੂਜੇ ਪਾਸੇ ਵੀ ਵਿਚਰਦਾ, ਉਹ ਮੁਲਕ ਜਿਹਨੇ ਹੈਦਰਾਬਾਦ ਜੂਨਾਗੜ੍ਹ ਹੜੱਪੇ ਹੋਣ ਅਗੇਂਸਟ ਜਿਹੜਾ ਫਰੀਡਮ ਦੇ ਨਾਂ ਥੱਲੇ ਜਿਹੜਾ ਵੀ ਇੰਸਟਰੂਮੈਂਟ ਆਫ ਐਕਸੈਸ਼ਨ ਸੀ ਉਹਦੇ ਥੱਲੇ ਜਿਹਨੇ 17 ਰੈਜ਼ੋਲਿਊਸ਼ਨ UN ਦੇ ਕਸ਼ਮੀਰ ਦੇ ਉੱਤੇ ਹੋਣ ਦੇ ਬਾਵਜੂਦ ਜਿਸ ਕੇਸ ਨੂੰ ਖੁਦ ਲੈ ਕੇ ਆਏ ਜਿਹੜਾ ਇਸ ਨੂੰ ਫੁਲਫਿਲ ਨਾ ਕੀਤਾ ਹੋਏ, ਜਿਨ੍ਹਾਂ ਨੇ ਅੱਧਾ ਮੁਲਕ ਤੋੜ ਦਿੱਤਾ ਹੋਏ 1971 'ਚ ਫੌਜ ਦੀ ਵਰਤੋਂ ਕਰਕੇ ਔਰ ਮੁਕਤੀ ਵਾਹਿਨੀ ਦੀ ਦਹਿਸ਼ਤਗਰਦੀ ਥੱਲੇ, ਜਿਨ੍ਹਾਂ ਨੇ ਲਿਟੇ ਵਰਗੀ ਦਹਿਸ਼ਤਗਰਦ ਆਰਗੇਨਾਈਜੇਸ਼ਨ ਅੱਜ ਇਸਲਾਮਿਸਟ ਔਰ ਟੈਰਰਿਜ਼ਮ ਨੂੰ ਖੁਦਕਸ਼ ਬੰਬਰ ਕਹਿੰਦੇ ਨੇ, ਸਭ ਤੋਂ ਪਹਿਲਾਂ ਲਿਟੇ ਜਿਹੜੀ ਖੜੀ ਰਾਹ ਨੇ ਕੀਤੀ ਉਹਨਾਂ ਦੇ ਜਿਹੜੇ ਹਿੰਦੂ ਬਿਲੀਵਰ ਸੀ ਉਹਨਾਂ ਨੇ ਸੁਸਾਈਡ ਬੰਬਿੰਗ ਸ਼ੁਰੂ ਕੀਤੀ, ਜਿਨ੍ਹਾਂ ਨੇ ਲਗਾਤਾਰਤਾ ਨਾਲ ਤੁਸੀਂ ਇੰਡੀਆ ਤੋਂ ਵੱਡੀ ਕਿਹੜੀ ਹੋਰ ਟੈਰਰਿਸਟ ਕੰਟਰੀ ਹੋ ਸਕਦੀ ਹੈ ਜਿੱਥੇ RSS ਦਾ ਜਿਹੜਾ ਕਾਡਰ ਹੈ ਉਹ ਕਿਸ ਹੱਦ ਤੱਕ ਔਰ ਦੁਨੀਆ ਦੀ ਸਭ ਤੋਂ ਵੱਡੀ ਹੋ। ਪਰ ਮੈਂ ਕਿਤੇ ਵੀ ਪਾਕਿਸਤਾਨ ਦੇ ਲੈਵਲ ਆਪਣੀ ਕਮਿਊਨਿਟੀ 'ਚ ਆਉਂਦੇ ਨੇ ਮੈਨੂੰ ਵੀ ਮੌਕਾ ਮਿਲਦਾ ਜਾਣ ਦਾ, ਮੈਂ ਦੇਖਦਾ ਵੀ ਜਿਹੜੀ ਜ਼ੀਲ ਪੈਟਰੀਓਟਿਕ ਇੱਕ ਹੁੰਦਾ ਤੁਸੀਂ ਬਾਬੂ ਦੇ ਨਾਂ 'ਤੇ ਕੰਮ ਕਰਦੇ ਹੋ UN ਦੇ ਵਿੱਚ ਹੋਇਆ ਜਾਂ ਉਹਨਾਂ ਦੇ ਦੂਜੇ ਐਮਬੈਸੀ ਲੈਵਲ ਤੇ ਜਾਂ ਕੌਂਸਲੇਟ, ਬਟ ਇਹ ਸਾਰਾ ਇੰਡੀਆ ਅੱਜ ਇਸ ਲਈ ਸਿਰ ਹੋਇਆ ਹੋਇਆ ਇੰਨੇ ਸਾਲਾਂ। ਇਹ ਠੀਕ ਹੈ ਪਾਕਿਸਤਾਨ ਦੀਆਂ ਆਪਣੀਆਂ ਪ੍ਰੋਬਲਮ 1979 ਦੇ ਵਿੱਚ ਉੱਧਰ ਜਿਹੜਾ ਹੈ ਉਹ ਖਮੀਨੀ ਇਰਾਨ 'ਚ ਆ ਜਾਂਦੇ ਨੇ, ਉੱਧਰ ਸੋਵੀਅਤ ਯੂਨੀਅਨ ਅਫਗਾਨਿਸਤਾਨ ਕੈਪਚਰ ਕਰਦਾ 9/11 ਤੋਂ ਬਾਅਦ ਆਪਣਾ, ਪਰ ਮੈਂ ਇਹ ਸਮਝਦਾ ਵੀ ਹੁਣ ਕਿਉਂਕਿ ਨਵਾਂ ਐਡਮਿਨਿਸਟ੍ਰੇਸ਼ਨ 6 ਮਹੀਨੇ 'ਚ ਤਬਦੀਲੀ ਨਜ਼ਰ ਆ ਰਹੀ ਹੈ ਜਿੱਥੇ ਕਿ ਪਿੱਛੋਂ ਵੀ ਪੋਲੀਟੀਸ਼ੀਅਨ ਜਦੋਂ ਇਮਰਾਨ ਖਾਨ ਜਿਹੜੇ ਹੈ ਉਹ ਬੋਲਡ ਲਾਈਨ ਲੈ ਰਹੇ ਨੇ ਬਾਹਰਲਿਆਂ ਨੂੰ ਵੀ ਲੈਣੀ ਪੈਂਦੀ ਹੈ। ਪਰ ਮੈਨੂੰ ਇਹ ਲੱਗਦਾ ਕਿ ਬਹੁਤ ਵੱਡੀ ਫੇਲਿਓਰ ਹੈ ਇੰਟਰਨੈਸ਼ਨਲ ਫਰੰਟ ਦੇ ਉੱਤੇ ਕਿ ਪਾਕਿਸਤਾਨ ਵਿਕਟਮ ਹੁੰਦਾ ਹੋਇਆ ਵੀ ਜਿਹੜਾ ਉਹ ਉਹਨੂੰ ਐਗਰੈਸਰ ਬਣਾਇਆ ਹੋਇਆ,
ਤੇ ਭਾਰਤ ਜਿਹੜਾ ਉਹ ਗਾਂਧੀ ਦੀ ਸਕਰਟ ਦੇ ਪਿੱਛੇ ਲੁਕਿਆ ਔਰ ਪੀਸ ਔਰ ਸ਼ਾਂਤੀ ਔਰ ਅਮਨ ਇਸ ਦਾ ਜਿਹੜਾ ਉਹ ਝੰਡਾ ਬਰਦਾਰ ਬਣਿਆ। ਡਾਕਟਰ ਸਾਹਿਬ ਉਹਦਾ ਮੈਂ ਤੁਹਾਨੂੰ ਥੋੜਾ ਜਿਹਾ ਜਵਾਬ ਇਹ ਦਾਂ ਕਿ ਆਖਰੀ 40 ਸਾਲ ਦੀ ਤੁਸੀਂ ਵਰਲਡ ਪੋਲਿਟਿਕਸ ਦੇਖੋ ਤੇ ਵੈਸਟ ਨੇ ਭਾਰਤ ਨੂੰ ਲਾਡਲਾ ਬੱਚਾ ਦੇ ਤੌਰ ਤੇ ਉਹ ਸਾਊਥ ਏਸ਼ੀਆ ਨੂੰ ਤੇ ਫਾਰ ਈਸਟ ਨੂੰ ਕਵਰ ਕਰਨ ਵਾਸਤੇ ਖੜਾ ਕੀਤਾ ਸੀ ਤੇ ਪਾਕਿਸਤਾਨ ਦੀ ਬਦਕਿਸਮਤੀ ਇਹ ਸੀ ਕਿ ਗੁਜ਼ਸ਼ਤਾ 40 ਵਰ੍ਹਿਆਂ ਤੋਂ ਹੁਣ ਇਹ ਜਿਹੜਾ ਇੰਸੀਡੈਂਟ ਹੋਇਆ ਸੀ ਇਹ ਜਿਹੜਾ ਸੋ ਕਾਲ ਸਰਜੀਕਲ ਸਟ੍ਰਾਈਕ 2.0 ਇਹਦੇ ਅੰਦਰ ਜਿਹੜੇ 57 ਇਸਲਾਮੀ ਮੁਲਕ ਸੀ ਉਹਨਾਂ ਵਿੱਚੋਂ ਪਾਕਿਸਤਾਨ ਨੂੰ ਛੱਡ ਕੇ ਜਾਂ ਤੁਰਕੀ ਥੋੜਾ ਜਿਹਾ ਤਾਕਤਵਰ ਹੈ ਬਾਕੀ ਤੇ ਕੋਈ ਸਟੇਟਮੈਂਟ ਦੇਣ ਨੂੰ ਤਿਆਰ ਨਹੀਂ ਸੀ ਤੇ ਉਹ ਕਿਉਂ ਕਿਉਂਕਿ ਉਹ ਅਮਰੀਕਾ ਦੀ ਤਰਫ ਸਾਰੇ ਗਲਫ ਦੇ ਜਿੰਨੇ ਕਿੰਗਸ ਆ ਵੇਖਦੇ ਆ ਇਹਨਾਂ ਦੀ ਮਰਜ਼ੀ ਤੋਂ ਉਹ ਨਾਸ਼ਤਾ ਵੀ ਨਹੀਂ ਕਰਦੇ ਤੇ ਉੱਥੇ ਕੱਲਾ ਪਾਕਿਸਤਾਨ ਜਿਹੜਾ ਆਲਰੇਡੀ ਡੀਸਟੈਬਲਾਈਜ਼ ਵਿਜ਼ਾ ਵੀ ਇੰਡੀਆ ਮੈਂ ਵਿਜ਼ਾ ਵੀ ਇੰਡੀਆ ਦੇਖੋ ਇਹ ਵੈਸਟਰਨ ਪਾਵਰਸ ਦਾ ਇੱਕ ਆਪਣਾ ਖੇਡ ਹੈ ਉਹ ਸਮਝ ਆ ਸਕਦੀ ਹੈ ਬਟ ਮੈਂ ਸਮਝਦਾ ਵੀ ਵਿਜ਼ਾ ਵਾਈ ਇੰਡੀਆ ਪਾਕਿਸਤਾਨ ਨੂੰ ਮੋਰ ਐਗਰੈਸਿਵ ਡਿਪਲੋਮੇਸੀ ਕਰਨ ਦੀ ਲੋੜ ਹੈ ਰਾਦਰ ਦੈਨ ਡਿਫੈਂਸਿਵ ਵਿਕਟ ਤੇ ਲੀਡਰਸ਼ਿਪ 30 ਵਰ੍ਹਿਆਂ ਤੋਂ ਨਹੀਂ ਸੀ ਹੁਣ ਪਹਿਲੀ ਵਾਰੀ ਇੱਕ ਦਲੇਰ ਲੀਡਰਸ਼ਿਪ ਲੈਟ ਵੀ ਹੋਪ ਫਾਰ ਦਾ ਬੈਸਟ ਜਿਹੜੀ ਇਹ ਉਮੀਦ ਕਰਦੇ ਹਾਂ ਵੀ ਇਸ ਵਕਤ ਜਿਹੜੀ ਇਮਰਾਨ ਖਾਨ ਸਾਹਿਬ ਦੀ ਹਕੂਮਤ ਬਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਫੋਰਨ ਪਾਲਿਸੀ ਦੇ ਹਵਾਲੇ ਨਾਲ ਜਾਂ ਡਿਪਲੋਮੇਸੀ ਦੇ ਹਵਾਲੇ ਨਾਲ ਉਹ ਚੇਂਜ ਹੁੰਦੀਆਂ ਦਿਖਣਗੀਆਂ ਡਾਕਟਰ ਸਾਹਿਬ ਤੁਹਾਡੇ ਵੱਲ ਜਿਵੇਂ ਅਸੀਂ ਇਸ ਇੰਡੀਅਨ ਤੇ ਪਾਕਿਸਤਾਨੀ ਕੰਟੈਕਸਟ ਦੇ ਵਿੱਚ ਗੱਲ ਕਰ ਰਹੇ ਹਾਂ ਕਰਤਾਰਪੁਰ ਕੋਰੀਡੋਰ ਦਾ ਇਸ਼ੂ ਇੱਕ ਮੇਨ ਇਸ਼ੂ ਹੈਗਾ ਲੰਘੀ ਕੱਲ ਉਹਨਾਂ ਦੀ ਭਾਰਤ ਤੇ ਪਾਕਿਸਤਾਨ ਦਾ ਡੈਲੀਗੇਸ਼ਨ ਵੀ ਮਿਲਿਆ ਅਟਾਰੀ ਦੇ ਮੁਕਾਮ ਤੇ ਪਹਿਲਾਂ ਦਿੱਲੀ ਮਿਲਣਾ ਸੀ ਪਰ ਉਹਨਾਂ ਵੱਲੋਂ ਇੰਡੀਅਨ ਸਾਈਡ ਵੱਲੋਂ ਜਿਹੜੀ ਲੋਕੇਸ਼ਨ ਹੈਗੀ ਆ ਉਹ ਸ਼ਿਫਟ ਅਟਾਰੀ ਕੀਤੀ ਗਈ ਸੋ ਇਸ ਮੀਟਿੰਗ ਦੇ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ ਜਿੱਦਾਂ ਦਾ ਜੁਆਇੰਟ ਸਟੇਟਮੈਂਟ ਵੀ ਆਈ ਹੈ ਅਗਲੀ ਮੀਟਿੰਗ ਵਾਗੇ ਦੇ ਮੁਕਾਮ ਦੇ ਉੱਤੇ ਮੁਕਰਰ ਕੀਤੀ ਗਈ ਹੈ ਕਿ ਹੋਵੇਗੀ ਕੀ ਲੱਗਦਾ ਕਿ ਜਿੱਥੇ ਇਹ ਟੈਂਸ਼ਨ ਦਾ ਮਾਹੌਲ ਹੈ ਆਪਸੀ ਡਿਪਲੋਮੇਸੀ ਖਾਨਾ ਜੰਗੀ ਅੰਦਰ ਖਾਤੇ ਕਿਵੇਂ ਦੇ ਮੂਵਸ ਚੱਲ ਰਹੇ ਨੇ ਕਿਵੇਂ ਦੇ ਕਲੇਮਸ ਕੀਤੇ ਗਏ ਨੇ ਕਿ ਕਰਤਾਰਪੁਰ ਕੋਰੀਡੋਰ ਦਾ ਇਸ਼ੂ ਇਸ ਵਕਤ ਕਿੱਥੇ ਇੱਕ ਸਟੈਂਡ ਕਰਦਾ ਦੇਖੋ ਮੈਂ ਸਮਝਦਾ ਵੀ ਪਹਿਲਾਂ ਤਾਂ ਮੈਂ ਪਾਕਿਸਤਾਨ ਦੇ ਪਾਰਟ ਤੋਂ ਇਹ ਕਹਾਂਗਾ ਵੀ ਇਹ ਰਿਮਾਰਕੇਬਲ ਹੈ ਉਹਨਾਂ ਦੀ ਪਹੁੰਚ ਕਿ ਇਹਦੇ ਬਾਵਜੂਦ ਕਿ ਉੱਥੇ ਭਾਵੇਂ ਥੋੜ੍ਹੀ ਜਿਹੀ ਸਿਚੁਏਸ਼ਨ ਡੀਐਸਕੇਲੇਟ ਹੋਈ ਹੈ ਪਰ ਪਾਕਿਸਤਾਨ ਦੇ F-16 ਹਵਾ ਦੇ ਵਿੱਚ ਨੇ ਅਜੇ ਵੀ ਜਿਹੜੀ ਹੈ ਉਹ ਅਲਰਟ ਵਾਲੀ ਲਾਈਨ ਹੈ ਔਰ ਇਸ ਸਭ ਦੇ ਬਾਵਜੂਦ ਕਿ ਇੰਡੀਆ ਨੇ ਦਿੱਲੀ ਦੀ ਮੀਟਿੰਗ ਦਾ ਵੈਨਿਊ ਬਦਲ ਕੇ ਅਟਾਰੀ ਕੀਤਾ ਪਾਕਿਸਤਾਨ ਨੇ ਬੜਾ ਗਰੇਸਫੁਲੀ ਉਹਨੂੰ ਵੀ ਐਕਸੈਪਟ ਕੀਤਾ ਉਹਨਾਂ ਦਾ ਡੈਲੀਗੇਸ਼ਨ ਗਿਆ ਔਰ ਬੜੇ ਕਾਇਦੇ ਦੇ ਨਾਲ ਉੱਥੇ ਜਿਹੜੀ ਹੈ ਜਿਹੜੀ ਉਹਨਾਂ ਦੀ ਜੁਆਇੰਟ ਸਟੇਟਮੈਂਟ ਆਈ ਉਹਦੇ 'ਚ ਲਫਜ਼ ਕੋਰਡੀਅਲ ਔਰ ਇਸ ਕਿਸਮ ਦਾ ਸੀ ਲੇਕਿਨ ਜਦੋਂ ਅਸੀਂ ਬਾਡੀ ਲੈਂਗੁਏਜ ਮੈਂ ਦੇਖੀ ਮੈਨੂੰ ਇਹ ਲੱਗਾ ਵੀ ਇੰਡੀਆ ਦੀ ਇਹ ਮਜਬੂਰੀ ਬਣੀ ਹੋਈ ਹੈ ਜਿਵੇਂ ਕੋਈ ਕਿਸੇ ਨੂੰ ਘੜੀਸ ਕੇ ਲਿਆਂਦਾ ਇਸ ਮੀਟਿੰਗ 'ਚ ਆਉਣਾ ਕਿਉਂਕਿ ਉਹਨਾਂ ਨੂੰ ਪਤਾ ਵੀ 30 ਮਿਲੀਅਨ ਸਿੱਖਾਂ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਵੀ ਉੱਥੇ ਕੀ ਹੋ ਰਿਹਾ ਔਰ ਉਹ ਵਿਦਇਨ 24 ਆਵਰਸ ਹੀ ਜਿਹੜੇ ਇੰਡੀਅਨ ਰੰਗ ਨਜ਼ਰ ਆਉਣੇ ਸ਼ੁਰੂ ਹੋ ਗਏ ਕੱਲ ਜਿਹੜਾ ਉਹਨਾਂ ਦੀ ਹੋਮ ਮਿਨਿਸਟਰੀ ਦਾ ਜੁਆਇੰਟ ਸੈਕਟਰੀ ਉਹਦਾ ਵੀ ਇੱਕ ਇੰਟਰਵਿਊ ਆਇਆ ਔਰ ਉਹਨਾਂ ਦੀ ਫੋਰਨ ਮਿਨਿਸਟਰੀ ਦੇ ਜੁਆਇੰਟ ਸੈਕਟਰੀ ਦਾ ਵੀ ਆਇਆ ਉਹਨਾਂ ਨੇ ਕਿਹਾ ਜੀ ਅਸੀਂ ਬਿਲਕੁਲ ਉਹਨਾਂ ਨੂੰ ਵਾਜ਼ਿਆ ਕਰ ਦਿੱਤਾ ਕਿ ਇਹ ਕੋਈ ਬਾਈਲੇਟਰਲ ਟਾਕ ਨਹੀਂ ਹੈ ਦਿਸ ਇਜ਼ ਨਾਟ ਨੈਗੋਸ਼ੀਏਸ਼ਨ ਔਰ ਵੀ ਡਿਡਨਟ ਹੈਵ ਈਵਨ ਹੈਂਡਸ਼ੇਕਸ ਕਿ ਅਸੀਂ ਹੱਥ ਵੀ ਨਹੀਂ ਮਿਲਾਏ ਹੁਣ ਜ਼ਾਹਿਰ ਹੈ ਕਿ ਵੀ ਇਹ ਗੱਲ ਜੇ ਹੈਂਡਸ਼ੇਕ ਨਹੀਂ ਕੀਤਾ ਤਾਂ ਫਿਰ ਕੋਰਡੀਅਲ ਕਿੱਥੋਂ ਹੋ ਗਈ ਇਹ ਸ਼ੋਅ ਕਰਦੇ ਦੂਸਰਾ ਕੈਪਟਨ ਅਮਰਿੰਦਰ ਜਿਹੜਾ ਅੱਜ ਕੱਲ੍ਹ ਇਹ ਰੈਂਟਾ ਸਿੱਖ ਇਹਨਾਂ ਦਾ ਹਿੰਦੂ ਤੋਂ ਵੀ ਸ਼ੋਅ ਬੋਆਏ ਬਣਿਆ ਹੋਇਆ ਉਹਦੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਕਿ ਜੀ ਪਾਕਿਸਤਾਨੀ ਸਾਈਡ ਜਿਹੜੀ ਆ ਉਹ ਸੀਰੀਅਸ ਨਹੀਂ ਹੈ ਉਹਨਾਂ ਨੇ ਸਿਰਫ ਉਹ 700 ਅਲਾਓ ਕਰਨਾ ਚਾਹੁੰਦੇ ਨੇ 5000 ਹੋਣਾ ਚਾਹੀਦਾ ਉਹਦੇ 'ਤੇ ਜਿਹੜਾ ਉਹ ਕੋਈ ਹੋਰ ਪਾਬੰਦੀ ਨਹੀਂ ਹੋਣੀ ਚਾਹੀਦੀ ਪਾਕਿਸਤਾਨ ਇਹਦੇ ਔਰ 2 ਦਿਨ ਪਹਿਲਾਂ ਈਵਨ ਇਸ ਮੀਟਿੰਗ ਤੋਂ ਹਿੰਦੁਸਤਾਨ ਟਾਈਮਜ਼ ਨੂੰ ਇੱਕ ਇੰਟਰਵਿਊ ਦਿੰਦਿਆਂ ਅਮਰਿੰਦਰ ਨੇ ਕਿਹਾ ਜੀ ਇਹ ਜਨਰਲ ਬਾਜਵਾ ਦੀ ਖੇਡ ਹੈ ISI ਦੀ ਸਾਰੀ ਖੇਡ ਹੈ ਔਰ ਉਹ 2020 ਨਾਲ ਜੋੜ ਕੇ ਉਹਨੇ ਕਿਹਾ ਜੀ ਇਹ ਅਲਟੀਮੇਟਲੀ ਕਰਤਾਰਪੁਰ ਕੋਰੀਡੋਰ ਦੀ ਆੜ ਥੱਲੇ ਜਦੋਂ ਸਿੱਖਾਂ ਦੇ ਵਿੱਚ ਡਿਸਅਪਾਇੰਟਮੈਂਟ ਹੋਏਗੀ ਤਾਂ ਇਹਦਾ ਫਾਇਦਾ ਉੱਧਰ ਚੱਕਣਾ ਚਾਹੁੰਦੇ ਨੇ ਹੁਣ ਜ਼ਾਹਿਰ ਹੈ ਵੀ ਇਹ ਇੰਡੀਆ ਦੀ ਗੇਮ ਹੈ ਹੁਣ ਇੰਡੀਆ ਇਹ ਰਾਹ ਲੱਭ ਰਿਹਾ ਹੈ ਕਿ ਉਹ ਕਿਹੋ ਜਿਹੀਆਂ ਕੰਡੀਸ਼ਨਸ ਰੱਖਦੇ ਜਿਹੜੀਆਂ ਪਾਕਿਸਤਾਨ ਇੱਕ ਸਟੇਜ ਤੇ ਆ ਕੇ ਕਹੇ ਇਨਫ ਇਜ਼ ਇਨਫ ਕਿ ਭਾਈ ਅਸੀਂ ਤਾਂ ਗੁੱਡਵਿਲ ਜੈਸਚਰ ਦਿੱਤਾ ਹੈ ਸਾਡੀ ਫਾਈਨਲ ਸਿਕਿਉਰਿਟੀ ਪੋਸਟ ਹੈ ਜਿੱਥੋਂ ਬਿਲਕੁਲ ਹੁਣ ਤੱਕ ਉੱਥੇ ਜਿਹੜੀ ਉਹਨਾਂ ਦੀ ਫੌਜ ਤਾਇਨਾਤ ਸੀ ਬਾਰਡਰ ਤੋਂ 3 ਮੀਲ ਦੂਰ ਹੈ ਕਿ ਭਾਈ ਆ ਜਾਓ ਇਹ ਕੋਈ ਕੋਈ ਦੂਜੇ ਪਾਸਿਓਂ ਤਾਂ ਨਹੀਂ ਹੈ ਵੀ ਇੰਡੀਆ ਨੇ ਇੰਡੀਆ ਦੇ ਤਾਂ ਜਾਣੇ ਨੇ ਪਾਕਿਸਤਾਨ ਦੇ ਤਾਂ ਨਹੀਂ ਆਉਣੇ ਹੈ
ਕਿ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਅਜਮੇਰ ਸ਼ਰੀਫ ਆ ਜਾਓ ਜਾਂ ਰੋਜ਼ਾ ਸ਼ਰੀਫ ਆ ਜਾਓ ਜੀ ਸੋ ਉਸ ਜੈਸਚਰ ਨੂੰ ਬਜਾਏ ਕਿ ਇਸ ਨੂੰ ਥੈਂਕਫੁਲ ਰੋਂ ਦੇ ਵਿੱਚ ਇੱਕ ਫਿਰ ਇਹ ਹੈ ਜੀ ਕਿ ਕੋਈ ਉੱਥੋਂ ਜਿਹੜਾ ਉਹ ਪੈਦਲ ਤਾਂ ਜਾ ਸਕਣ ਪਰ ਕੋਈ ਵੀ ਜਿਹੜਾ ਜੇ ਟਰਾਂਸਪੋਰਟੇਸ਼ਨ ਆ ਉਹਦਾ ਖਰਚਾ ਉਹਨਾਂ ਤੇ ਨਾ ਪਾਇਆ ਜਾਏ ਹੁਣ ਇੱਧਰ ਇੰਡੀਆ ਸ਼ਰਤ ਰੱਖ ਰਿਹਾ ਜੀ ਪਾਸਪੋਰਟ ਜ਼ਰੂਰੀ ਹੈ ਉੱਧਰ ਕਿਹਾ ਜਾ ਰਿਹਾ ਜੀ ਵੀਜ਼ਾ ਨਹੀਂ ਹੋਏਗਾ ਜੇ ਪਾਕਿਸਤਾਨ ਕਹਿੰਦਾ ਵੀ ਵੀਜ਼ਾ ਨਹੀਂ ਹੈ ਸਮਝ ਆ ਸਕਦਾ ਤੁਸੀਂ ਕੋਈ ਸ਼ਨਾਖਤੀ ਕਾਰਡ ਜਾਂ ਸਿੰਪਲ ਆਈ ਡੀ ਕਾਰਡ ਰਾਹੀਂ ਕਿਉਂ ਨਹੀਂ ਜਿਹੜੇ ਡਿਵੋਟੀ ਜਾ ਸਕਦੇ ਸੋ ਮੈਨੂੰ ਇਹ ਲੱਗਦਾ ਵੀ ਇਹਨਾਂ ਨੇ ਇਸ ਨੈਗੋਸ਼ੀਏਸ਼ਨ ਨੂੰ ਔਰ ਇੰਨੀ ਟੈਨਸ਼ਨ ਦੇ ਬਾਵਜੂਦ ਪਾਕਿਸਤਾਨ ਦੇ ਵਿੱਚ ਇਹੀ ਨਹੀਂ ਕਿ ਵੀ ਕੰਮ ਜਿਹੜਾ ਕਰਤਾਰਪੁਰ ਕੋਰੀਡੋਰ ਤੇ ਚੱਲ ਰਿਹਾ ਰਾਵੀ ਦੇ ਪੁੱਲ ਦਾ ਕੰਮ ਵੀ ਜਿਹੜਾ ਆਲਮੋਸਟ ਕਲੋਜ਼ ਟੂ 1 ਕਿਲੋਮੀਟਰ ਉਹ ਹੈ ਉਸ ਦੇ ਉੱਤੇ ਆਲਮੋਸਟ 25-30% ਕੰਮ ਮੁਕੰਮਲ ਹੋਇਆ ਸੋ ਮੈਂ ਸਮਝਦਾ ਵੀ ਇਹ ਹੁਣ ਇੰਡੀਆ ਭੱਜੇਗਾ ਇਹਦੇ ਤੋਂ ਇੱਕ ਅੱਧਾ ਦੌਰ ਜ਼ਰੂਰ ਹੁਣ ਸ਼ਾਇਦ ਕਿੰਨੇ ਅਪ੍ਰੈਲ ਦੀ ਵਾਗਾ ਰੱਖੀ ਹੈ ਉਹ ਮੀਟਿੰਗ ਹੋ ਜਾਏਗੀ ਉਸ ਤੋਂ ਬਾਅਦ ਇਹ ਜਿਹੜਾ ਇਹਦੇ ਤੋਂ ਭੱਜਣਗੇ ਹੌਲੀ ਹੌਲੀ ਇਹ ਕਹਿ ਕੇ ਜੀ ਪਾਕਿਸਤਾਨ ਇਹ ਵੀ ਨਹੀਂ ਮੰਨਿਆ ਪਾਕਿਸਤਾਨ ਇਹ ਵੀ ਨਹੀਂ ਮੰਨਿਆ ਪਰ ਮੈਂ ਸਮਝਦਾ ਵੀ ਡਾਇਸਪੋਰਾ ਸਿੱਖਾਂ ਨੇ ਪੂਰੀ ਅੱਖ ਰੱਖੀ ਹੋਈ ਹੈ ਅਸੀਂ ਮੋਨੀਟਰ ਕਰ ਰਹੇ ਹਾਂ ਔਰ ਇਸ ਸਾਰੇ ਚੋਂ ਭਾਰਤ ਦੀ ਜਿਹੜੀ ਬਦਧਿਆਨਤੀ ਹੈ ਉਹ ਈਵਨ ਇਸ ਤੋਂ ਬਾਅਦ ਵੀ ਜਿਹੜੀ ਕਿ ਪਿਛਲੇ 24 ਘੰਟੇ 'ਚ ਬਿਆਨਬਾਜ਼ੀਆਂ ਸ਼ੁਰੂ ਹੋਈਆਂ ਸਟੋਰੀਜ਼ PTI ਦੀਆਂ ਪ੍ਰਾਂਟ ਕਰਵਾ ਦਿੱਤੀਆਂ ਜਿਹਦੇ 'ਚ ਕਿ ਜੀ ਸੋਰਸਿਸ ਨੋਟ ਟੂ ਬੀ ਆਈਡੈਂਟੀਫਾਈਡ ਹੈਜ਼ ਪੁਆਇੰਟਡ ਆਊਟ ਹੁਣ ਜਦੋਂ ਸੋਰਸ ਆਈਡੈਂਟੀਫਾਈ ਨਹੀਂ ਹੁੰਦਾ ਪ੍ਰਾਂਟ ਸਟੋਰੀ ਹੁੰਦੀ ਹੈ ਸੋ ਇਹ ਪਾਕਿਸਤਾਨ ਨੂੰ ਬੈਡ ਜਿਹੜਾ ਉਹ ਇਮੇਜ ਪੇਸ਼ ਕਰਨਾ ਚਾਹੁੰਦੇ ਨੇ ਕਿ ਐਜ਼ ਇਫ ਪਾਕਿਸਤਾਨ ਜਿਹੜਾ ਉਹ ਠੀਕ ਢੰਗ ਨਾਲ ਇਹਦੇ 'ਤੇ ਮੂਵ ਨਹੀਂ ਕਰ ਰਹੇ ਜੀ ਮਲਿਕ ਸਾਹਿਬ ਮੈਂ ਪਾਕਿਸਤਾਨ ਦੇ ਹਵਾਲੇ ਨਾਲ ਇੱਕ ਸਵਾਲ ਪੁੱਛਣਾ ਚਾਹੂੰਗਾ ਇਹ ਸਾਰੇ ਇਸ਼ੂ ਦੇ ਵਿੱਚ ਇੰਡੀਅਨ ਮੀਡੀਆ ਵੱਲੋਂ ਵੀ ਅਤੇ ਆਫੀਸ਼ੀਅਲ ਸੋਰਸਿਸ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਜੀ ਜਦੋਂ ਇੰਡੀਆ ਦੇ ਜਿਹੜੇ ਸਿੱਖ ਹੈਗੇ ਆ ਉਹ ਉੱਥੇ ਜਾਂਦੇ ਆ ਅਤੇ ਉਹਨਾਂ ਨੂੰ ਖਾਲਿਸਤਾਨੀ ਪ੍ਰੋਪੇਗੈਂਡੇ ਤੋਂ ਦੂਰ ਰੱਖਿਆ ਜਾਵੇ ਭਾਵੇਂ ਉਹ 2020 ਰੈਫਰੈਂਡਮ ਦੀ ਗੱਲ ਹੋਵੇ ਅਦਰਵਾਈਜ਼ ਜਿਹੜੀ ਗੱਲ ਪਾਕਿਸਤਾਨੀ ਸਿੱਖ ਵੀ ਜਿਹੜੇ ਹੈਗੇ ਆ ਉਹ ਕਰਦੇ ਆ ਅਤੇ ਉਹਦੇ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਵੇ ਹਾਲਾਂ ਹਜੇ ਤੱਕ ਕੋਈ ਇਹਦੇ 'ਤੇ ਪਾਕਿਸਤਾਨ ਦਾ ਕੋਈ ਆਫੀਸ਼ੀਅਲ ਜਿਹੜਾ ਹੈਗਾ ਰਿਸਪੋਂਸ ਨਹੀਂ ਆਇਆ ਪਰ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਇਹ ਕਲੇਮ ਹੈਗਾ ਜਾਂ ਇਹ ਕਹਿਣਾ ਕਿੰਨਾ ਕੁ ਜਾਇਜ਼ ਹੈ ਅਤੇ ਪਾਕਿਸਤਾਨ ਦਾ ਉਹਦੇ 'ਤੇ ਕੀ ਰਿਸਪੋਂਸ ਹੋਣਾ ਚਾਹੀਦਾ ਦੇਖੋ ਇਹ ਵੀ ਮੀਡੀਆ ਸਰਜੀਕਲ ਸਟ੍ਰਾਈਕ ਹੈ ਉੱਥੇ ਜਿਹੜੇ ਉਹਨਾਂ ਨੇ ਬਿਠਾਏ ਹੋਏ ਕੈਮਰਿਆਂ ਦੇ ਸਾਹਮਣੇ ਅਤੇ ਮੈਂ ਸਮਝਦਾ ਉਸ ਤੋਂ ਤਾਂ ਮੈਂ ਅੱਜ ਕੱਲ੍ਹ ਹਰਸ਼ਮੀਤ ਕੌਰ ਅਤੇ ਇਹ ਕੈਪਟਨ ਅਮਰਿੰਦਰ ਸਿੰਘ ਇਹਨਾਂ ਵਿੱਚੋਂ ਦੋਵਾਂ ਵਿੱਚੋਂ ਇਹ ਸਮਝ ਨਹੀਂ ਆ ਰਿਹਾ ਕਿ ਇਹ ਦਿੱਲੀ ਦਾ ਪਿਆਰਾ ਕੌਣ ਬਣਨਾ ਚਾਹੁੰਦਾ ਹੈ ਇਹ ਜਿਹੜੀ ਸਟੇਟਮੈਂਟਾਂ ਦੇ ਰਹੇ ਅਤੇ ਆਪ ਜਿਹੜੇ ਇਹ ਜਿਹੜਾ ਜੁਆਇੰਟ ਸੈਕਟਰੀ ਹੋਮ ਅਫੇਅਰਸ ਹੈ ਉਹਨੇ ਕੱਲ੍ਹ ਇੰਟਰਵਿਊ ਅੱਛਾ ਅੱਛਾ ਹੁਣ ਪੰਜਾਬ ਦੇ ਅੰਦਰ ਚੁੱਕੇ 13 ਜਿਹੜੀ ਸੀਟਾਂ ਲੋਕ ਸਭਾ ਦੀ ਉਹਦੇ ਇਲੈਕਸ਼ਨ ਵਾਸਤੇ ਇਹ ਦੋਵੇਂ ਪਾਰਟੀਆਂ ਬਿਆਨਬਾਜ਼ੀਆਂ ਕਰ ਰਹੀਆਂ ਪਾਕਿਸਤਾਨ ਦੇ ਅੰਦਰ ਜਿਹੜੀ ਐਟਮੋਸਫੇਅਰ ਬਣਿਆ ਜਿਹੜੀ ਪਬਲਿਕ ਓਪੀਨੀਅਨ ਬਣੀ ਮੈਂ ਦੇਖਦਾ ਕਿ ਆਜ਼ਾਦੀ ਦੇ ਬਾਅਦ ਜਿੰਨਾ ਨੇੜੇ ਦੋਵੇਂ ਪੰਜਾਬ ਦੇ ਲੋਕ ਜਿੰਨਾ ਨੇੜੇ ਹੁਣ ਆਏ ਆ ਔਰ ਖਾਸ ਤੌਰ 'ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਐਲਾਨ ਦੇ ਬਾਅਦ ਜਿੰਨਾ ਪਿਆਰ ਜਿੰਨੀ ਰਿਸਪੈਕਟ ਵਧੀ ਹੈ ਅਸੀਂ ਓਵਰਸੀਜ਼ ਦੇ ਅੰਦਰ ਤਾਂ ਇੱਕ ਦੂਜੇ ਦੇ ਨਾਲ ਰਹਿ ਰਹੇ ਹਾਂ ਸਾਡੇ ਘਰ ਨਾਲ ਨਾ ਸਾਡੀ ਮਜਬੂਰੀਆਂ ਨਾਲ ਨਾ ਸਾਡੀ ਖੁਸ਼ੀਆਂ ਨਾਲ ਨਾ ਸਾਡੇ ਗਮ ਨਾਲ ਨਾ ਸਾਡੇ ਪਰਿਵਾਰ ਨਾਲ ਨਾ ਲੇਕਿਨ ਇਹ ਜਿਹੜਾ ਐਟਮੋਸਫੇਅਰ ਬਣਿਆ ਸੀ ਅਤੇ ਇੰਡੀਆ ਦੀ ਕੋਈ ਵੀ ਚਾਹੇ ਉਹ ਕਾਂਗਰਸ ਹੋਏ ਜਾਂ BJP ਹੋਏ ਉਹ ਨਹੀਂ ਚਾਹੁੰਦੀ ਮੈਂ ਕਿਉਂਕਿ ਹਮੇਸ਼ਾ ਇਹ ਵਰਡ ਇਸਤੇਮਾਲ ਕਰਦਾ ਕਿ ਉਹ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਜ਼ਹਿਨੀ ਗੁਲਾਮ ਬਣਾਇਆ ਹੈ ਉਹਦੇ ਅੰਦਰ ਉਹਨਾਂ ਨੂੰ ਘੇਰੇ ਦੇ ਅੰਦਰ ਲਿਆਉਣਾ ਚਾਹੁੰਦੀ ਹੈ ਅਤੇ ਇਹ ਜਿਹੜੇ ਰੈਂਟਾ ਸਿੰਘ ਡਾਕਟਰ ਸਾਹਿਬ ਨੇ ਬੜੀ ਅੱਛੀ ਯਾਨੀ ਐਬਰੀਵੇਸ਼ਨ ਮੈਂ ਯਾਨੀ ਬਾਜ਼ਲੇ ਮੈਂ ਯਾਨੀ ਮੁਸਕਰਾਉਂਦਾ ਵੀ ਹਾਂ ਕਿ ਜਿਹੜੇ ਰੈਂਟਾ ਸਿੰਘ ਰੱਖੇ ਆ ਇਹ ਬੇਸਿਕਲੀ ਇਹ ਵੀ ਨਹੀਂ ਚਾਹੁੰਦੇ ਕਿ ਇਹ ਇਸ ਕਿਸਮ ਦੀ ਜੋ ਵੀ ਅਟਾਰੀ ਦੇ ਉੱਤੇ ਹੋਇਆ ਕਿ ਅਕੋਰਡਿੰਗਲੀ ਜਦੋਂ ਤੁਹਾਡੇ ਦਿਲ ਸਾਫ਼ ਨਹੀਂ ਹੈ ਤਾਂ ਫਿਰ ਤੁਸੀਂ ਮੀਟਿੰਗਾਂ ਕਰਕੇ ਕੀ ਕਰੋਗੇ ਲੇਕਿਨ ਉਹ ਦਿਲੋਂ ਨਹੀਂ ਚਾਹੁੰਦੇ ਇਹ ਕਰਤਾਰਪੁਰ ਲਾਂਘਾ ਖੁੱਲ੍ਹੇਗਾ ਕਿਉਂਕਿ ਇਹ ਜਿਹੜਾ ਪੰਜਾਬ ਦਾ ਬਾਰਡਰ ਹੈ ਅਤੇ ਚੜ੍ਹਦੇ ਪੰਜਾਬ ਦੇ ਲੋਕ ਹੈ ਇਹ ਇਹਨਾਂ ਦੇ ਇਮਾਨ ਦਾ ਹਿੱਸਾ ਹੈ ਇਹ ਕੋਈ ਕਲਚਰਲ ਸ਼ੋਅ ਨਹੀਂ ਆ ਇਹ ਉਹਨਾਂ ਦੀ ਅਸਾਸ ਅਤੇ ਉਹਨਾਂ ਦਾ ਇਮਾਨ ਦੀ ਬੇਸਿਕ ਪ੍ਰਿੰਸੀਪਲ ਹੈ ਕਿ ਉਹ ਬਾਬਾ ਗੁਰੂ ਨਾਨਕ ਦੇਵ ਜੀ ਸਾਹਿਬ ਦੇ ਜਿਹੜੇ ਦਰਸ਼ਨ 3 ਕਿਲੋਮੀਟਰ ਦੂਰ ਤੋਂ ਕਰਦੇ ਸੀ ਉਹ ਤੁਰ ਕੇ ਜਾਣਾ ਚਾਹੁੰਦੇ ਹੈ ਇਹ ਵੀਜ਼ੇ ਪਾਸਪੋਰਟ ਫਲਾਨਾ ਇਹ ਸਾਰੇ ਟਾਲ ਮਟੋਲ ਦੇ ਬਾਣੇ ਆ ਲੇਕਿਨ ਇਹ ਹੁਣ ਰੁਕੇਗਾ ਨਹੀਂ
ये काम जिन्ना भी ये कर लें, नहीं तो फिर इन्होंने ये क्या आके हरसमीत कौर ने कहा कि भाई ये तो वो बंटवारे नहरू की गलती सी, वह तो असी खो यानी 3 मिलीटर की असी जिस वेले चाहिए खो लीए। ये बेसिकली पाकिस्तान की आवाम न बदजन करना चाहते हैं। लेकिन कदम कल उन्हें होर क्या उन्हें क्या है, जे तुम चाहते हो करतारपुर का लांघा बने फिर मोदी नू जिताओ जिताओ। अमरिंदर सिंह ते अकाली दल खास तौर ते चाहते कि वफादारियां केदियां, क्यों ये समझते कि बीजेपी की हुकूमत आ गई ते साडा की होएगा हुण। कैप्टन अमरिंदर सिंह नू ये नहीं समझ आ रहा कि वह केड़े पंजाब दा चीफ मिनिस्टर है। पूंछ हलाण दा कंपटीशन है, कंपटीशन है। इस कंपटीशन दे अंदर ना कैप्टन अमरिंदर सिंह नू कुछ मिलना, ना अकाली दल नू मिलना। ये जिहड़े 13 सीटां पंजाब दियां इहदे उत्ते बीजेपी का अकाली दल नाल शुरू तो अलायंस है, तो एक को यह समझते हैं कि असी ये 13 सीटां जित के पंजाब की आवाम नू जितलांगे। सीटां ते कश्मीर के अंदर भी इलैक्शन होंदे, उत्थे भी रेंटा कश्मीर जमातां उत्थे है जी। ते ये सारा जड़ा है सिर्फ इन्हू डिले करन दा, ते दोवें पासे आवाम नू खास तौर पर पाकिस्तान की आवाम नू बजन करन वास्ते ये प्रोपेगेंडे किए जाते हैं जी। डॉक्टर तुसीं इहदे जवाब दे विच कहना चाहोगे कुछ? अज एक परसनल कॉल टोरंटो तो लाहौर तो है सज्जन राणा साहब उन्हां दी आई सी, कहिंदे जी तुसीं पाकिस्तान नू कह रहे हो भी उत्थे खालिस्तानी प्रोपेगेंडा नहीं होना चाहीदा, साडे जिहड़े सिख इत्थों जाणगे उह महफूज रहिण, इस प्रोपेगेंडे तो दूर रखो। भी इही गल अमरीका दे विच वी हुंदी है, कनेडा दे विच वी हुंदी है, इंग्लैंड दे विच वी हुंदी है। भी उन्हां दीआं सरकारां नू तुसीं कहिंदे नहीं हैगे ते पाकिस्तान नू तुसीं थल्ले लाउण दी कोशिश कर रहे हो? देखो मैं एक गल पाकिस्तान सिख गुरद्वारा प्रबंधक कमेटी जिहड़ी इजहार है पाकिस्तान औकाफ बोर्ड के थले उन्होंने ये क्रैडिट दिंदा है कि 1999 पाकिस्तान सिख गुरद्वारा प्रबंधक कमेटी होंद चाही हुण इस गल नूं 20 साल हो गए ने। पाकिस्तान के गुरद्वारियां च अंदर प्रोग्राम किवें चलने ने, किन्हें कीर्तन करना है, किन्हें लैक्चर करना है, किन्हें की करना है, उस पाकिस्तान की हुकूमत औकाफ बोर्ड कोई जिहड़ी अथॉरिटी है इंटरफेयर नहीं करती। वह कहिंदे भाई ये तुहाडी धार्मिक आजादी है, मजहबी आजादी है, साडा तुहानू सिक्योरिटी प्रोवाइड करना, वो इस गल नू यकीनी बनाउंदे ने। रादर लोकल कई बार कुछ मुसलमान जिहड़े गुरु घर नू प्यार करदे ने उहनां दी एंट्री भी बंद हो जाती है, वह लोकल नू नहीं सिक्योरिटी रीजनस करके कि कोई ना होए। तो वह कहिंदे ने जी ये तुहाडा, जिवें नानकशाही कैलेंडर अज क्योंकि पिछले कल ही नानकशाही साल का 551वां साल शुरू होया, कल पहली चेत सी, अज दो चेत है। और जदों 2003 च सिख पंथ ने फैसला किया भी असी सारे ही अपने जिहड़े हिस्टोरिकल डे ने वो नानकशाही कैलेंडर मुताबक सैलीब्रेट करने ने, हिंदू कैलेंडर मुताबक नहीं, जिहड़ा बिक्रमी कैलेंडर है। तो जाहिर है 6-7 साल ये चलिया, फिर RSS ने दूजिया ने प्रैशर पा के कुछ डेटा गड़बड़ कर दित्तियां। लेकिन पाकिस्तान सिख गुरुद्वारा प्रबंधक कमेटी जिवें डायस्पोरा सिख 5 मिलियन नानकशाही कैलेंडर जिहड़ा ओरिजिनल है 2003 दे मुताबक ही दिन मनाउंदे ने, इवें ही पाकिस्तान सिख गुरुद्वारा प्रबंधक कमेटी भी हालांकि 2 वार श्रोमणी कमेटी ने जत्थे नहीं भेजे, जिवें गुरु अर्जन साहब का शहीदी दिन है, वह जिहड़ा ओरिजिनल नानकशाही कैलेंडर है उहदे मुताबक 16 जून आंदा है। हिंदू कैलेंडर क्योंकि ल्यूनर है वह वेरी करदा है, सो वह 16 जून नूं ही मनांदे ने। सो मैं समझदा भी जे पाकिस्तान ने विद इन पाकिस्तान पिछले 20 साल तो यह क्राइटेरिया रख्या होया तो इंडियन गवर्नमेंट होए जां उन्हां दा कोई प्यो आ जाए वह नहीं उन्हों ना फोर्स कर सकते ने, ना सिक्खां नूं फोर्स कर सकते ने। साडे गुरुद्वारे कोई ठाकर द्वारे नहीं ने, उत्थे असीं पूजा करन नहीं जांदे भी एक नेरे कमरे च एक बुत रख्या होया तो पंडित बैठा उत्थे नेरे दे विच तुहाडा जिहड़ा उह चढ़ावा तां लै लैंदा तुहानूं पाणी दे दिंदा। साडे मीरी पीरी दे सेंटर ने, साडे गुरुद्वारियां दे बाहर निशान झुलदे ने, सॉवरनिटी है। साढ़े गुरुद्वारे इबादत की थां भी है, साड़ी सोशल भी है, सियासी भी है, ह्यूमैनिटेरियन भी है, कुल इंसानियत लई है। उन्होंने तकलीफ हुई जी कश्मीरियां नूं असी कुट रहे सी सिखां ने, साढ़े गुरुद्वारे किस लई ने? असी क्या भी आओ असी प्रोटेक्ट करांगे, तुहानूं खाण नूं भी देंगे, तुहाडे घरां तक छड के आवांगे। हुण इह इंडियन गवर्नमेंट डिसाइड करेगी भी करतारपुर च सिखां ने की करना। सो मैं समझदा है भी वह इस सारे नूं कि जी खालिस्तानी प्रोपेगेंडा होएगा जां जिवें अमरिंदर ने कहा सी ISI का कोरीडोर होएगा, वो तुहाडा जिथे तुसीं तार लाई हुई है करंट छड्डिया होया, ना कोई परिंदा ना कोई चरिंदा उत्थों क्रॉस नहीं कर सकता,
ਤੇ ਤੁਸੀਂ ਆਪ ਕਦੇ ਕਹਿੰਦੇ ਹੋ ਜੀ ਪਠਾਨਕੋਟ ਤੇ ਹਮਲਾ ਹੋ ਗਿਆ, ਕਦੇ ਕਹਿੰਦੇ ਹੋ ਉੜੀ ਤੇ ਹੋ ਗਿਆ, ਪੁਲਵਾਮਾ ਵਾਲਾ ਜਿਹੜਾ ਹੈ ਉਹਨੂੰ ਤੁਸੀਂ ਜੈਸ਼ੇ ਮੁਹੰਮਦ ਦੇ ਨਾਂ ਲਾਓ ਕਿ ਲਸ਼ਕਰੇ ਤਾਇਬਾ ਦੇ ਲਾਓ, ਆਪ ਮੰਨਦੇ ਹੋ ਤੁਸੀਂ ਕਿ ਵੀ ਮਾਰਨ ਵਾਲਾ ਵੀ ਲੋਕਲ ਹੈ, ਜਿਹੜਾ ਮਟੀਰੀਅਲ ਐਕਸਪਲੋਜਨ ਦੇ ਲਈ ਯੂਜ਼ ਹੋਇਆ ਉਹ ਵੀ ਲੋਕਲ ਹੈ, ਜਿਹੜੀ ਕਾਰ ਇਸਤੇਮਾਲ ਹੋਈ ਉਹ ਵੀ ਲੋਕਲ ਹੈ, ਹੁਣ ਤੁਸੀਂ ਕਹੋ ਜੀ ਜੈਸ਼ੇ ਮੁਹੰਮਦ ਉਹ ਇਸਲਾਮਾਬਾਦ ਜਾਂ ਉੱਥੇ ਪਿਸ਼ਾਵਰ ਜਾਂ ਬਾਲਾਕੋਟ 'ਚ ਬੈਠੇ ਕਿਸੇ ਨੇ ਆਪਣਾ ਸਿਰਬੰਦ ਦਿੱਤਾ ਤੇ ਉਹਦੇ ਥੱਲੇ ਹੋ ਗਏ। ਇਹੀ ਕਹਾਣੀ ਇਹ ਬਾਹਰਲੇ ਸਿੱਖਾਂ ਦੇ ਹਵਾਲੇ ਨਾਲ ਕਹਿੰਦੇ ਨੇ ਕਿ ਜੀ ਡਾਇਸਪੋਰਾ ਸਿੱਖ ਪੰਜਾਬ 'ਚ ਖਾਲਿਸਤਾਨ ਕਰ ਰਹੇ ਨੇ। ਸੋ ਮੈਂ ਇਹ ਸਮਝਦਾ ਵੀ ਇਹ ਇੰਡੀਅਨਸ ਦਾ ਜਿੱਥੇ ਜਿਵੇਂ ਮਲਿਕ ਸਾਹਿਬ ਨੇ ਕਿਹਾ ਵੀ ਇੱਕ ਕਲਾਸ ਦਾ ਜ਼ਿਹਨੀ ਤੌਰ 'ਤੇ ਗੁਲਾਮ ਔਰ ਉਹ ਪੂੰਛ ਹਿਲਾਉਣ ਦੇ ਕੰਪੀਟੀਸ਼ਨ 'ਚ ਲੱਗੇ ਹੋਏ ਨੇ ਕਿ ਅਸੀਂ ਜ਼ਿਆਦਾ ਹਿਲਾਉਂਦੇ ਹਾਂ, ਇਹ ਅਕਾਲੀ ਦਲ ਬਾਦਲ ਔਰ ਕਾਂਗਰਸ ਦਾ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਇਹਦੇ ਬਾਵਜੂਦ ਪੰਜਾਬ 'ਚ ਉਹ ਆਵਾਜ਼ਾਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਏ, ਜਿਹੜਾ ਸਿਮਰਨਜੀਤ ਸਿੰਘ ਮਾਨ ਪ੍ਰੈਜ਼ੀਡੈਂਟ ਨੇ, ਦਲ ਖਾਲਸਾ ਹੋਏ, ਜਾਂ ਈਵਨ ਅਸੀਂ ਇਸ ਸਾਰੀ ਟੈਨਸ਼ਨ ਦੇ ਮਾਹੌਲ 'ਚ ਨਵਜੋਤ ਸਿੰਘ ਸਿੱਧੂ ਜਿਹੜਾ ਭਾਵੇਂ ਕਾਂਗਰਸ 'ਚ ਬੈਠਾ ਹੈ ਲੇਕਿਨ ਉਹਨੇ ਵੀ ਨੈਗੋਸ਼ੀਏਸ਼ਨ ਰਾਹੀਂ ਮਸਲਾ ਹੱਲ ਕਰਨ ਦੀ ਗੱਲ ਕੀਤੀ। ਔਰ ਇਹੀ ਅਸੀਂ ਸੁਖਪਾਲ ਸਿੰਘ ਖਹਿਰਾ ਜਿਹਨੇ ਪੰਜਾਬੀ ਏਕਤਾ ਪਾਰਟੀ ਬਣਾਈ ਹੈ ਔਰ ਇਹ ਆਵਾਜ਼ ਜਿਹੜੀ ਹੈ ਇਹ ਹੁਣ ਦਬਾ ਨਹੀਂ ਸਕਣਗੇ, ਇਹ ਕੋਸ਼ਿਸ਼ ਕਰਨਗੇ ਇਹਨੂੰ ਰੋਕਣ ਦੀ। ਹੋਰ ਵੀ ਕੁਛ ਨਾ ਕੁਛ ਆਉਣ ਵਾਲੇ ਦਿਨਾਂ 'ਚ ਕੋਈ ਦਹਿਸ਼ਤਗਰਦੀ ਦੀ ਘਟਨਾ ਵੀ ਕਰਵਾ ਸਕਦੇ ਨੇ, ਲੇਕਿਨ ਇਹ ਜਿਹੜਾ ਬਾਕੀ ਬਾਬੇ ਨਾਨਕ ਦਾ ਕੰਮ ਹੈ ਇਹ ਜਦੋਂ ਫਿਰ ਜਿਹੜਾ ਰੂਹਾਨੀਅਤ ਦੀ ਦੁਨੀਆਂ 'ਚ ਜੋ ਕੁਛ ਵਾਪਰਦਾ ਉਹ ਫਿਰ ਨਰ ਚਾਹਤ ਕੁਛ ਔਰ ਹੈ ਕੀ ਔਰ ਹੈ ਬਈ, ਬੰਦਾ ਕੁਛ ਹੋਰ ਚਾਹੁੰਦਾ ਹੁੰਦਾ ਤੇ ਹੋਰ ਦਾ ਹੋਰ ਜਾਂਦਾ। 14 ਫਰਵਰੀ ਤੋਂ 27-28 ਫਰਵਰੀ ਤੱਕ ਇੰਡੀਆ ਦਾ ਜਿਹੜਾ ਅਸਮਾਨ ਦੇ ਉੱਤੇ ਗਿਆ ਐਂਬੀਸ਼ਨ ਸੀ ਕਿਵੇਂ ਪਤਾਲ ਦੇ ਵਿੱਚ ਵੜ ਗਿਆ, ਕੁੱਲ ਦੁਨੀਆਂ ਨੇ ਦੇਖਿਆ। ਇਹ ਹੈ ਕਿ ਕਰਤੇ ਹੱਥ ਵਡਿਆਈ ਹੈ ਜਿਸ ਭਾਵੇਂ ਤਿਸ ਦੇ, ਰੱਬ ਦੇ ਹੱਥ ਹੈ ਕਿਹਨੂੰ ਵਡਿਆਉਣਾ ਤੇ ਕਿਹਨੂੰ ਉੱਤੋਂ ਅਸਮਾਨ ਤੋਂ ਥੱਲੇ ਧਰਤੀ ਤੇ ਪਟਕਣਾ। ਜੀ ਬਿਲਕੁਲ, ਜਿਹੜੇ ਸਾਡੇ ਦਰਸ਼ਕ ਇਸ ਵਕਤ ਸਾਡੇ ਨਾਲ ਜੁੜੇ ਹੋਏ ਹੈਗੇ ਆ, ਮੈਂ ਉਮੀਦ ਕਰਦਾ ਅੱਜ ਦੀ ਇਹ ਸਾਰੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਭਾਵੇਂ ਉਹ ਇੰਡੀਅਨ ਇਲੈਕਸ਼ਨ ਦੇ ਹਵਾਲੇ ਨਾਲ ਹੋਵੇ ਜਾਂ ਭਾਰਤ ਪਾਕਿਸਤਾਨ ਦੇ ਕਰਤਾਰਪੁਰ ਕੋਰੀਡੋਰ ਜਾਂ ਜਿਹੜੇ ਇਸ਼ੂਜ਼ ਅੱਜ ਅਸੀਂ ਡਿਸਕਸ਼ਨ ਦੇ ਅਧੀਨ ਲਿਆਉਂਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਨਫੋਲਡ ਹੁੰਦੇ ਆ ਇਸ ਬਾਬਤ ਵੀ ਅਸੀਂ ਗੱਲਬਾਤ ਕਰਦੇ ਰਹਾਂਗੇ। ਅਤੇ ਡਾਕਟਰ ਸਾਹਿਬ ਤੁਹਾਡਾ ਅਤੇ ਮਲਿਕ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢਿਆ ਅਤੇ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਜਾਂਦੇ ਜਾਂਦੇ ਮੈਂ ਇੱਕ ਅਨਾਊਂਸਮੈਂਟ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਉਹਨਾਂ ਬਾਬਤ ਵੀ ਕਰਦਿਆਂ ਕਿ ਕੱਲ੍ਹ ਨੂੰ ਹਾਲਾਂਕਿ ਸੈਟਰਡੇ ਆ, ਸਾਡੇ ਨੋਰਮਲ ਰੂਟੀਨ ਦੇ ਵਿੱਚ ਸਾਡਾ ਸ਼ੋਅ ਨਹੀਂ ਹੁੰਦਾ, ਪਰ ਦੁਪਹਿਰ ਦੇ ਟਾਈਮ ਇੱਕ ਸਪੈਸ਼ਲ ਪੈਨਲ ਡਿਸਕਸ਼ਨ ਇੱਥੇ ਕਰਾਂਗੇ ਜਿਹਦੇ 'ਤੇ ਖਾਸ ਤੌਰ 'ਤੇ ਸਿੱਖ ਜਗਤ ਦੇ ਵਿੱਚ ਜਿਹੜੀਆਂ ਘਟਨਾਵਾਂ ਹੈਗੀਆਂ ਨੇ ਵਾਪਰ ਰਹੀਆਂ ਨੇ, ਇਹ ਭਾਰਤ ਪਾਕਿਸਤਾਨ ਦੇ ਸੰਬੰਧਾਂ ਦੇ ਬਾਬਤ ਵੀ ਅਤੇ ਓਵਰਆਲ ਡਾਇਸਪੋਰਾ ਸਿੱਖਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹਦੇ 'ਤੇ ਅਸੀਂ ਇੱਕ ਸਪੈਸ਼ਲ ਪੈਨਲ ਡਿਸਕਸ਼ਨ ਜਿਹੜੀ ਹੈ ਉਹ ਔਰਗਨਾਈਜ਼ ਕਰ ਰਹੇ ਹਾਂ, ਅਤੇ ਉਹਦੇ ਵਿੱਚ ਸਿੱਖਸ ਫੋਰ ਜਸਟਿਸ ਦੇ ਜਿਹੜੇ ਨੁਮਾਇੰਦੇ ਹੈਗੇ ਆ ਉਹ ਵੀ ਸਾਡਾ ਹਿੱਸਾ ਬਣਨਗੇ ਇਸ ਪੈਨਲ ਡਿਸਕਸ਼ਨ ਦਾ। ਡਾਕਟਰ ਅਮਰਜੀਤ ਸਿੰਘ ਉਹਦਾ ਹਿੱਸਾ ਹੋਣਗੇ, ਸੋ ਉਹਦੇ ਲਈ ਵੀ ਤੁਸੀਂ ਜ਼ਰੂਰ ਟਿਊਨ ਇਨ ਰਹਿਣਾ, ਅਤੇ ਬਾਕੀ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਹੋਵੇਗੀ। ਤਦ ਤੱਕ ਲਈ ਇਜਾਜ਼ਤ ਦਿਓ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।